डॉक्टर SS जॉल की पुस्तक रंगा दी गागर का अगला लेख है अंतरराष्ट्रीय संस्थावां विच। मैं 1970 ओहायो स्टेट्स यूनिवर्सिटी कोलंबस अमरीका विच विजिटिंग प्रोफेसर के तौर पर गया सी। भावें गया तो मैं 2 साल लई सी, पर उस यूनिवर्सिटी वालों मैं खुली सहमति मिल गई सी कि जिन्नी देर जी चाहे मैं उत्थे रह सकता सी। मैनू यह भी खुल सी कि अपने कोर्स पढ़ाउण तो इलावा मैं जो जी चाहे खोज कर सकता सां, लिख सकता सां, जां बाहरलियां यूनिवर्सिटियां च सैमीनार लई बिना इजाजत जा सकता सी। उन्हां दा विचार सी कि जब मैं बाहर किसी यूनिवर्सिटी विच कामयाबी नाल सैमीनार दिंदा तो उन्हां दी यूनिवर्सिटी दा माण वधदा है। पर छेती मेरे लिए एक दुविधा खड़ी हो गई। साडे वाइस चांसलर डॉक्टर MS रंधावा ने मैनू तुरंत वापस आउण लई कहा। इस नाल ओहायो वाले तो अपसैट हो गए कि इन्नी मेहनत नाल मैनू लियांदा सी ते मैं काम वधिया कर रहा सां। 2 साल लई भी एक प्रोफेसर उन्हां नूं ना दित्ता। उन्हां मैनू कहा कि जे मैं वापस ना जाना चाहां तो घट्टो घट 5 साल की नियुक्ति उत्थे ही कर देणगे। मैं उदों तक 8 यूनिवर्सिटियां सैमीनार दे चुका सी। 3 सैमीनार मैं इस यूनिवर्सिटी च दित्ते सन, 6 खोज पत्र लिखे ते 1 किताब लिखी जिसका हुण तक 14वां एडिशन छप चुका है। मैनू वापस इस करके सद्या गया सी कि उस वेले जमीना की उपरली हद मिथी जा रही थी, तो सोचा जा रहा सी कि 5 हैक्टेयर मतलब 12.5 एकड़ की हद मिथ दिती जाए। मैनू रंधावा साहब ने इस मसले पर विस्थार नाल लिखण लई वापस बुला लिया। मैं एक विस्थार पूर्वक खोज पत्र वापस आके लिखिया सी जिस विच मैं दलीलां दित्तियां कि इस हद यह हद किसी सूरत विच 12 हैक्टेयर 30 एकड़ तो घट नहीं होनी चाहिए। रंधावा साहब ने इस परचे दियां 5,000 कापियां बना के हिंदुस्तान के सारे MP ते MLAs नूं भेज दित्तियां। उस वक्त हद 30 एकड़ मिथी गई सी। मैं नहीं चाहुंदा कि इह सारा मेरे परचे दा असर सी, पर इस परचे दा उगड़वां योगदान जरूर सी। एक तां मैनूं वापस खिंचिया जा रहा सी ते दूजे मैं भी महसूस कर रहा सां कि भावें प्रोफेसनल तौर पर मैं बहुत खुश सां, पर मानसिक तौर पर परिवारक तौर पर अमरीकनां नाल संबंध उपरे जाए सन। वो अपनत्त दा निग नहीं सी जो अपने देश ते अपने विच रह के मिलदा है, भावें लड़दे भी रहिए। दूजे यूनिवर्सिटी विच भी प्रोफेसनल काम तो अगे एक बहुत वड्डा पाड़ा जां खला सी। जब 10 बजे करीब मैं काफ़ी पीन लई वाले कमरे च जांदा सां तां प्रोफेसरां विच काफ़ी गप ते हासा मखौल चलदा हुंदा सी। मैं भी शामिल हो जांदा सी, पर मैं महसूस करदा सा कि मैं इन्हां विच्चों नहीं उपरा हाँ। वो निक्कियां निक्कियां गल्लां करके खिड़खिड़ हसदे सन। मैं सोचदा सा इन्हां गल्लां विच हसण वाली कि गल है। जब मैं कोई मारके दा पंजाबी लतीफा अंग्रेजी च सुणाउंदा सा तां हैरान हुंदा सा कि किसी नूं हासा ही नहीं सी आउंदा। इस तरह मैं इस समाज विच भिज नहीं सी रहा। दिल विच ख्वाहिश सी कि किसी विदेश की नौकरी नालों जे अंतरराष्ट्रीय संस्था च काम करन दा मौका मिल जाए तां ठीक है। ਇੱਥੇ ਬੇਗਾਨਾਪਣ ਸੀ। ਉਸ ਸੰਸਥਾ ਵਿੱਚ ਸਾਰੇ ਦੇਸ਼ਾਂ ਤੋਂ ਆਏ ਬੰਦੇ ਮਾਨਸਿਕ ਤੌਰ 'ਤੇ ਬਰਾਬਰੀ ਦੇ ਹੁੰਦੇ ਹਨ, ਫਰਕ ਸਿਰਫ ਆਪਣੀ ਕਾਬਲੀਅਤ ਅਤੇ ਵਤੀਰੇ ਦਾ ਹੁੰਦਾ। ਬਹੁਤ ਕੁਝ ਸਿੱਖ ਕੇ ਪ੍ਰੋਫੈਸ਼ਨਲ ਤੌਰ 'ਤੇ ਵੀ ਅਤੇ ਨਿੱਜੀ ਵਤੀਰੇ ਦੇ ਤੌਰ 'ਤੇ ਵੀ ਮੈਂ ਓਹਾਇਓ ਸਟੇਟ ਯੂਨੀਵਰਸਿਟੀ ਤੋਂ January 1972 'ਚ ਪੰਜਾਬ ਪਰਤ ਆਇਆ। ਆਉਂਦੇ ਨੂੰ ਮੈਨੂੰ ਸੀਨੀਅਰ ਪ੍ਰੋਫੈਸਰ ਦੀ ਪਦਵੀ ਦੇ ਦਿੱਤੀ ਗਈ ਅਤੇ ਮੈਂ ਸਾਰੀ ਯੂਨੀਵਰਸਿਟੀ 'ਚੋਂ ਸੀਨੀਅਰ ਪ੍ਰੋਫੈਸਰ 44 ਸਾਲ ਦੀ ਉਮਰ ਵਿੱਚ ਹੀ ਹੋ ਗਿਆ। ਵਿਭਾਗ ਦਾ ਮੁਖੀ ਤਾਂ ਸਾਂ ਹੀ 2-3 ਸਾਲ ਡਟ ਕੇ ਕੰਮ ਕੀਤਾ। ਆਖਿਰ 1974 ਵਿੱਚ ਮੈਨੂੰ ਅੰਤਰਰਾਸ਼ਟਰੀ ਪੱਧਰ ਦੀ ਨੌਕਰੀ ਮਿਲ ਗਈ ਅਤੇ ਮੈਂ October 1974 'ਚ FAO ਰੋਮ 'ਚ ਹਾਜ਼ਰੀ ਦਿੱਤੀ। ਮੈਂ ਈਰਾਨ ਵਿੱਚ ਇੱਕ ਅੰਤਰਰਾਸ਼ਟਰੀ ਸਲਾਹਕਾਰ ਦੇ ਤੌਰ 'ਤੇ ਜਾਣਾ ਸੀ। ਕੁਝ ਹੀ ਦਿਨਾਂ 'ਚ ਇੱਕ ਅਜੀਬ ਸਥਿਤੀ ਪੈਦਾ ਹੋ ਗਈ। ਈਰਾਨ ਦੀ ਸਰਕਾਰ ਨੇ ਪਹਿਲਾਂ ਮੇਰੀ ਨਿਯੁਕਤੀ ਦੀ ਸਹਿਮਤੀ ਦਿੱਤੀ ਸੀ, ਪਰ ਫਿਰ ਇੱਕ ਹੋਰ ਸਲਾਹਕਾਰ ਦੀ ਮੰਗ ਕੀਤੀ ਜਿਸ ਦਾ FAO ਦਾ ਤਜਰਬਾ ਮੇਰੇ ਨਾਲੋਂ ਵੱਧ ਸੀ। ਇਹ ਮਾਹਰ ਡਾਕਟਰ ਖੜਕ ਸਿੰਘ ਮਾਨ ਮੈਥੋਂ 5 ਸਾਲ ਪਹਿਲਾਂ ਆਇਆ ਸੀ ਅਤੇ ਕਈ ਅਫਰੀਕੀ ਦੇਸ਼ਾਂ 'ਚ ਕੰਮ ਕਰ ਚੁੱਕਾ ਸੀ। ਇਹ ਬੜਾ ਵਧੀਆ ਇਨਸਾਨ ਸੀ। ਪਰਮਾਤਮਾ ਉਮਰ ਲੰਮੀ ਕਰੇ। ਹਾਲੇ ਵੀ ਕਾਫੀ ਸਿਹਤਮੰਦ ਹਨ ਅਤੇ ਲਗਨ ਨਾਲ ਕੰਮ ਕਰ ਰਹੇ ਹਨ। ਇਹ ਮੇਰੇ BSc ਵਿੱਚ ਉਸਤਾਦ ਰਹੇ ਸਨ, ਭਾਵੇਂ ਬਾਅਦ ਵਿੱਚ ਮੇਰੇ ਰਾਹੀਂ ਉਹਨਾਂ PhD ਕੀਤੀ ਸੀ। ਇੰਝ ਉਹ ਮੇਰੇ ਉਸਤਾਦ ਵੀ ਸਨ ਅਤੇ ਸ਼ਾਗਿਰਦ ਵੀ। ਆਪੇ ਗੁਰਚੇਲਾ ਵਾਲੀ ਗੱਲ ਸੀ। ਉਹ ਉਸ ਵਕਤ ਰੋਮ ਵਿੱਚ ਵਿਹਲੇ ਹੀ ਸਨ। ਇਸ ਹਾਲਤ ਵਿੱਚ ਕੌਣ ਛੱਡਦਾ ਇਹੋ ਜਿਹੀ ਮਿਲਦੀ ਨੌਕਰੀ ਨੂੰ? ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਸਾਫ਼ ਜਵਾਬ ਦੇ ਦਿੱਤਾ ਕਿ ਜੇ ਚੋਣ ਮੇਰੇ ਔਰ ਡਾਕਟਰ ਜੌਲ ਵਿੱਚ ਹੈ ਤਾਂ ਮੈਂ ਨਹੀਂ ਜਾਵਾਂਗਾ। ਮੈਂ ਖੁਦ ਬਥੇਰਾ ਜ਼ੋਰ ਲਾਇਆ ਕਿ ਡਾਕਟਰ ਸਾਹਿਬ ਤੁਸੀਂ ਈਰਾਨ ਚਲੇ ਜਾਓ, ਮੇਰੇ ਲਈ ਕੋਈ ਹੋਰ ਥਾਂ ਮਿਲ ਜਾਏਗੀ।
नहीं तो जे मैं वापस भी चला गया तो FAO नूं काफ़ी पैसे दे के भेजना पैना है। मैनू कोई मुश्किल नहीं, मैं तो छुट्टी लैके आया हाँ तो तुसी अस्तीफा दे के आए हो। पर उन्हें मेरी भी एक ना सुनी तो टके वर्गा जवाब दे दिता इन ईरान जाण तों। इस तो बाद उन्होंने वापस आना पिया हिंदुस्तान ते 2 साल तकरीबन वेले रहे। फिर कितने जाके मेरी ते होर दोस्तों की कोशिश नाल मेरे प्रोजेक्ट विच उन्होंने एक सलाहकार की नौकरी मिली। मैं इस करके लिख रहा हाँ कि कुछ लोग अपनियां कदरां कीमतां ते इंज पहरा देंदे ने कि डोलदे नहीं, आखिर पैसा ते पदवी ही तो सब कुछ नहीं हुंदे। उन्हां मेरे FAO छड्डन तो बाद भी उत्थे नौकरी कीती ते बड़े सन्मान नाल पेंशन प्राप्त कीती। कोई आम आदमी हुंदा तां कदी इंज मेरे हक विच समी ना छड़दा, पर इन्हां एक उच्च कोटी दे इंसान होण दा प्रगटावा कीता। मैं सदा इन्हां तों प्रभावित रहा हाँ ते हमेशा सत्कार करदा हाँ। खैर मैं ईरान चला गया, उत्थे पता लगा कि यह प्रोजेक्ट सिर्फ 1 साल का बाकी है। सरकार दुखी सी कि इस कोई काम नहीं सी हो रहा, तो उड़ीक सी कि जदों कदों यह प्रोजेक्ट खत्म हो अंतरराष्ट्रीय सलाहकार गलों लैन। मैनू देसफुल कस्बे जिथे 4-4 हज़ार हैक्टर दियां 4 कारपोरेशन सन प्रबंधकी ते आर्थिक सलाहकार के तौर पर भेज दिता। इन्हां कारपोरेशनों तो इलावा ਅਤੇ ਕੁਝ ਹੋਰ ਵੱਡੇ ਫਾਰਮਾਂ ਤੋਂ ਬਿਨਾਂ ਇਹ ਇਲਾਕਾ ਕਾਫੀ ਉਜਾੜ ਸੀ। ਗਰਮੀਆਂ 'ਚ ਤਾਪਮਾਨ 52 ਡਿਗਰੀ ਚਲਾ ਜਾਂਦਾ ਸੀ ਅਤੇ ਸਰਦੀਆਂ 'ਚ ਵਿਚਕਾਰਲੇ ਪਹਾੜਾਂ 'ਤੇ ਬਰਫ਼ ਪੈਣ ਨਾਲ ਤਹਿਰਾਨ ਨਾਲ ਸੜਕ ਰਾਹੀਂ ਸੰਪਰਕ ਖਤਮ ਹੋ ਜਾਂਦਾ ਸੀ। ਇਹ ਤੇ ਅਹਵਾਜ਼ ਉਹ ਇਲਾਕਾ ਜਿੱਥੇ ਬਾਅਦ ਵਿੱਚ ਇਰਾਕ ਨਾਲ ਲੜਾਈ 'ਚ ਬਹੁਤ ਤਬਾਹੀ ਹੋਈ ਸੀ। ਪਹਿਲਾਂ ਤਾਂ ਇੱਥੇ ਆ ਕੇ ਮੈਨੂੰ ਇੰਝ ਲੱਗਾ ਕਿ ਮੈਂ ਕਿੱਥੇ ਉਜਾੜ 'ਚ ਫਸ ਗਿਆ। ਫਿਰ ਸੋਚਿਆ ਛੱਡ ਕੇ ਭੱਜ ਜਾਣਾ ਤਾਂ ਬੁੱਝਦੇ ਲਈ ਹੈ, ਆਖਿਰ ਇੱਥੇ ਵੀ ਤਾਂ ਲੋਕ ਰਹਿੰਦੇ ਨੇ, ਮੈਂ ਵੀ ਤਾਂ ਉਹਨਾਂ ਵਰਗਾ ਬੰਦਾ ਹੀ ਹਾਂ। ਮਨ ਮਾਰ ਕੇ ਮੈਂ ਕੰਮ 'ਚ ਜੁੱਟ ਗਿਆ। ਹਫ਼ਤੇ ਦੇ ਦਿਨ ਮੈਂ ਇੰਜ ਵੰਡੇ ਕਿ ਇੱਕ ਇੱਕ ਦਿਨ ਮੈਂ ਹਰ ਮੈਨੇਜਿੰਗ ਡਾਇਰੈਕਟਰ ਨਾਲ ਜਿੱਥੇ ਵੀ ਉਹ ਜਾਵੇ ਜਾਂਦਾ ਸੀ ਅਤੇ ਜੋ ਮੈਨੂੰ ਸੁਝੇ ਸਲਾਹ ਦਿੰਦਾ ਸੀ। ਇੱਕ ਦਿਨ ਆਪਣੀ ਮਰਜ਼ੀ ਨਾਲ ਜਿਸ ਕਾਰਪੋਰੇਸ਼ਨ 'ਤੇ ਵੀ ਚਾਹਾਂ ਕੰਮ ਕਰਦਾ ਸਾਂ ਅਤੇ ਇੱਕ ਦਿਨ ਦਫ਼ਤਰ ਵਿੱਚ ਲਿਖਣ ਪੜ੍ਹਨ ਦਾ ਅਤੇ ਡਾਕ ਆਦਿ ਦਾ ਕੰਮ ਕਰਦਾ ਸਾਂ। 7ਵਾਂ ਦਿਨ ਵੀ ਬਹੁਤਾ ਕਰਕੇ ਕੰਮ 'ਚ ਹੀ ਗੁਜ਼ਾਰਦਾ ਸਾਂ। 15-20 ਦਿਨਾਂ ਬਾਅਦ ਮੈਨੂੰ ਇੱਕ ਕਾਰਪੋਰੇਸ਼ਨ 'ਤੇ ਹੀ ਨਵਾਂ ਬਣਿਆ ਘਰ ਮਿਲ ਗਿਆ। ਇੱਥੇ 3 ਮਹੀਨਿਆਂ ਪਿੱਛੋਂ ਮੈਂ ਇੱਕ ਰਿਪੋਰਟ ਲਿਖੀ ਅੰਕੜਿਆਂ ਨਾਲ ਸਿੱਧ ਕਰ ਕਰ ਹਰ ਕਾਰਪੋਰੇਸ਼ਨ ਦੇ ਕੰਮ ਅਤੇ ਆਮਦਨੀ ਨੂੰ ਬਿਹਤਰ ਬਣਾਉਣ ਲਈ ਸਲਾਹਾਂ ਦਿੱਤੀਆਂ। ਇਸ ਰਿਪੋਰਟ ਨੂੰ ਫਾਰਸੀ ਵਿੱਚ ਤਰਜਮਾ ਕਰਕੇ ਜਦ ਤਹਿਰਾਨ ਡਿਪਟੀ ਮਿਨਿਸਟਰ ਨੂੰ ਦਿੱਤਾ ਗਿਆ ਤਾਂ ਉਸ ਇੱਕ ਇੱਕ ਲਾਈਨ ਬਹੁਤ ਗੌਹ ਨਾਲ ਪੜ੍ਹੀ ਅਤੇ ਹਾਸ਼ੀਏ ਵਿੱਚ ਵਿਸਥਾਰ ਨਾਲ ਟਿੱਪਣੀ ਕੀਤੀ। ਸਾਰੀਆਂ ਕਾਰਪੋਰੇਸ਼ਨਾਂ ਦੇ ਨਿਰਦੇਸ਼ਕਾਂ ਨੂੰ ਇਹ ਰਿਪੋਰਟ ਅਤੇ ਡਿਪਟੀ ਮਿਨਿਸਟਰ ਦੀ ਟਿੱਪਣੀ ਭੇਜੀ ਗਈ। ਸਾਡੇ ਪ੍ਰੋਜੈਕਟ ਤੋਂ ਮੰਗ ਕੀਤੀ ਗਈ ਕਿ ਇਹੋ ਜਿਹੀਆਂ ਰਿਪੋਰਟਾਂ ਸਾਰੇ ਹੀ ਸਲਾਹ ਕਰ ਦੇਣ। ਮੇਰੇ ਵਾਲੇ 4 ਡਾਇਰੈਕਟਰਾਂ ਨੂੰ ਹਦਾਇਤ ਕੀਤੀ ਕਿ ਇੱਕ ਇੱਕ ਸਲਾਹ ਅਮਲ 'ਚ ਲਿਆਂਦੀ ਜਾਏ ਅਤੇ ਇਹ ਖਾਸ ਧਿਆਨ ਦਿੱਤਾ ਜਾਏ ਕਿ ਮੇਰੀਆਂ ਸਾਰੀਆਂ ਜ਼ਰੂਰਤਾਂ ਖਿੜੇ ਮੱਥੇ ਪ੍ਰਵਾਨ ਕੀਤੀਆਂ ਜਾਣ ਅਤੇ ਸਾਰੀਆਂ ਹੀ ਸੁਵਿਧਾਵਾਂ ਦਿੱਤੀਆਂ ਜਾਣ। ਜਿੱਥੇ ਕਿ ਡਿਪਟੀ ਮਿਨਿਸਟਰ ਪਹਿਲਾਂ ਸਤਿਆ ਬੈਠਾ ਸੀ, ਮੇਰੀ ਰਿਪੋਰਟ 'ਤੇ ਇਸ ਪ੍ਰੋਜੈਕਟ ਦਾ ਹਾਮੀ ਹੋ ਗਿਆ। ਮੈਂ ਜਦ ਬਾਅਦ ਵਿੱਚ ਇੱਕ ਵਾਰ ਤਹਿਰਾਨ ਆਇਆ ਤਾਂ ਪਹਿਲੀ ਵਾਰ ਸਾਡੇ ਪ੍ਰੋਜੈਕਟ ਦੇ ਦਫ਼ਤਰੋਂ ਆਇਆ ਅਤੇ ਬੜੇ ਤੇ ਪਿਆਰ ਨਾਲ ਮੈਨੂੰ ਗਲਵੱਕੜੀ ਪਾ ਕੇ ਮਿਲਿਆ। ਇਸ ਤੋਂ ਬਾਅਦ ਛੇਤੀ ਇੱਕ ਹੋਰ ਘਟਨਾ ਵਾਪਰੀ। ਇੱਕ ਕਾਰਪੋਰੇਸ਼ਨ ਦੇ 15 ਹੈਕਟਰ ਪਿਆਜ਼ ਲਗਾਏ ਸਨ, ਹਾਲੇ ਪਿਆਜ਼ ਹਰੇ ਸਨ ਕਿ ਮੈਂ ਡਾਇਰੈਕਟਰ ਨੂੰ ਸਲਾਹ ਦਿੱਤੀ ਕਿ ਪਿਆਜ਼ ਖੜ੍ਹੇ ਵੇਚ ਦਿਓ। ਛੇਤੀ 1-2 ਦਿਨਾਂ ਵਿੱਚ ਹੀ ਉਹਨੇ ਮੇਰੀ ਸਲਾਹ ਦਾ ਮਖੌਲ ਉਡਾਉਂਦਿਆਂ ਕਿਹਾ ਕਿ ਹਾਲੇ ਤਾਂ ਇਹਨਾਂ ਦੀ ਉਪਜ 25% ਹੋਰ ਵਧਣੀ ਹੈ। ਮੈਂ ਸ਼ਾਮ ਨੂੰ ਉਹਦੇ ਘਰ ਗਿਆ ਅਤੇ ਫਿਰ ਇਸੇ ਸਲਾਹ 'ਤੇ ਜ਼ੋਰ ਦਿੱਤਾ, ਪਰ ਜਦੋਂ ਨਾ ਮੰਨਿਆ ਤਾਂ ਮੈਂ ਆਪਣੀ ਦੋਸਤੀ ਦਾ ਵਾਸਤਾ ਦੇ ਕੇ ਜ਼ਿੰਮੇਵਾਰੀ ਲਈ ਕਿ ਜੇ ਘਾਟਾ ਪੈ ਜਾਏ ਤਾਂ ਮੈਂ ਆਪਣੇ ਜ਼ਿੰਮੇ ਲਵਾਂਗਾ। ਆਖਰ ਉਹਨੇ ਮਜਬੂਰਨ ਉਹ ਪਿਆਜ਼ ਖੜ੍ਹੇ ਨਿਲਾਮ ਕਰ ਦਿੱਤੇ। ਕੀਮਤ ਇੰਨੀ ਮਿਲੀ ਕਿ ਹੈਰਾਨ ਹੋ ਗਿਆ। ਬਾਅਦ ਵਿੱਚ 50 ਹੈਕਟਰ ਚੁਕੰਦਰ 'ਚੋਂ ਵੀ ਇੰਨੀ ਆਮਦਨ ਨਾ ਹੋਈ, ਜੋ ਕਿ ਸਭ ਤੋਂ ਵੱਧ ਲਾਭ ਦੇਣ ਵਾਲੀ ਫਸਲ ਸੀ। ਪਰ 10 ਦਿਨਾਂ ਵਿੱਚ ਹੀ ਠੇਕੇਦਾਰ ਰੋਂਦਾ ਆ ਗਿਆ ਕਿ ਉਹ ਮਾਰਿਆ ਗਿਆ, ਉਹਨੂੰ ਘਾਟਾ ਪੈ ਰਿਹਾ। ਸਾਰੇ ਹੈਰਾਨ ਸਨ ਕਿ ਮੈਂ ਇਹ ਸਲਾਹ ਕਿਵੇਂ ਦਿੱਤੀ। ਗੱਲ ਬੜੀ ਸਿੱਧੀ ਸੀ ਕਿ ਉਸ ਵਕਤ ਈਰਾਨ ਵਿੱਚ ਪਿਆਜ਼ਾਂ ਦੀ ਕਮੀ ਕਾਰਨ ਪਿਆਜ਼ ਬਹੁਤ ਮਹਿੰਗੇ ਵਿਕ ਰਹੇ ਸਨ, ਪਰ ਇੱਕ ਪਿਆਜ਼ਾਂ ਦਾ ਜਹਾਜ਼ ਹਿੰਦੁਸਤਾਨ ਤੋਂ ਆ ਰਿਹਾ ਸੀ ਜਿਸਨੇ ਛੇਤੀ ਪਹੁੰਚ ਜਾਣਾ ਸੀ। ਮਹਿੰਗਾਈ ਵੇਲੇ ਖੜ੍ਹੇ ਪਿਆਜ਼ ਮਹਿੰਗੇ ਵਿਕ ਗਏ, ਹਫ਼ਤੇ 10 ਦਿਨਾਂ ਬਾਅਦ ਭਾਅ ਗਿਰ ਗਏ। ਮੇਰਾ ਜ਼ੋਰ ਇਸ ਗੱਲ 'ਤੇ ਸੀ ਕਿ ਖੇਤੀ ਨਿਰੀ ਦੱਬ ਕੇ ਵਾਹ ਵਾਲੀ ਗੱਲ ਨਹੀਂ, ਇਹ ਇੱਕ ਬਿਜ਼ਨਸ ਹੈ ਜਿਸ ਲਈ ਇਰਦੇ ਗਿਰਦੇ ਵੱਲੋਂ ਅੱਖਾਂ ਖੋਲ੍ਹ ਕੇ ਚੱਲਣਾ ਪੈਂਦਾ। ਇਸ ਤੋਂ ਬਾਅਦ ਤਾਂ ਇੰਨੀ ਪ੍ਰਤੀਤ ਬਣੀ ਕਿ ਅਗਲੇ ਸਾਲ ਹੀ ਈਰਾਨ ਸਰਕਾਰ ਨੇ FAO ਨੂੰ ਮੈਨੂੰ ਪ੍ਰੋਜੈਕਟ ਮੈਨੇਜਰ ਬਣਾਉਣ ਲਈ ਬੇਨਤੀ ਕੀਤੀ, ਤਾਂ ਮੈਂ ਈਰਾਨ ਦੀਆਂ ਸਾਰੀਆਂ 120 ਤੋਂ ਵੀ ਵੱਧ ਕਾਰਪੋਰੇਸ਼ਨਾਂ ਵਿੱਚ ਚੱਲ ਰਹੇ ਇਸ ਪ੍ਰੋਜੈਕਟ ਦਾ ਮੈਨੇਜਰ ਬਣ ਗਿਆ।
मैं 4.25 साल ईरान च रहा, फरवरी 1979 तक, जब सरकार पलट गई तो शाह की थान आयतुल्ला खुमीनी की हुकूमत आ गई। मैं फारसी की ग्रामर तो पहले ही आती सी क्योंकि मैं 2 साल 7वीं 8वीं फारसी पढ़ी सी। लफ्ज़ां की काफ़ी कमी सी, छेती आम बोलचाल के लफ्ज़ मैं ग्रहण कर ले तो मैं आम बोलचाल विच दोस्तां ते आम लोगों काफ़ी आसानी हो गई। इस नाल इस समाज नूं समझण च मैनूं काफ़ी सहूलत हो गई। पढ़न ते लिखण च मैनूं उक्का कोई दिक्कत नहीं सी। हौली हौली वजारत विच मेरा भरोसा इन्ना बन गया कि कोई भी सूचना जां अंकड़े मेरे लिए खुले हुंदे सन। डिप्टी मिनिस्टर जिस नाल मेरा वाह सी इन्ना नेड़े हो गया कि जद भी मैं मिलण लई समां मंगा तां आप मेरे कोल आ जांदा सी। उहदा दफ्तर मेरे दफ्तर तों 2 मंजिलां उपर उसी इमारत विच सी। मेरी कोई गल थोड़े किते मोड़ी नहीं सी जांदी। इस नेड़ता नाल मैनूं अंतरराष्ट्रीय विहार नूं समझण च बहुत मदद मिली। जदों भी कोई बाहरला बंदा ने सफारतखाना खेती बारे कोई जानकारी लैनी चाहुंदा सी तां इह मिनिस्ट्री मैथों सलाह लैंदी सी कि अंकड़े दित्ते जाण जां ना, जे दित्ते जाण तां किहो जिहे। इह आपसी विश्वास इन्ना वध गया कि UNDP दा नुमाइंदा खार खाण लग पिया, जदकि उहनूं खुश होना चाहीदा सी कि प्रोजैक्ट की प्रतीत बनी हुई है तो ईरान सरकार खुश है। उत्थे उहदी इह कोशिश हो गई कि इस प्रोजैक्ट नूं अगे ना वधाया जाए। त्रिपासी निरीक्षण विच जद इस प्रोजैक्ट की भरपूर प्रशंसा हुई तो होर भी उल्ट हो गया। लेकिन मेरी खुशकिस्मती नूं FAO दा मुखी जो कि पाकिस्तानी पंजाबी सी बहुत प्रसन्न सी। मेरे आने तो पहलों ईरान सरकार ने इस प्रोजैक्ट के पैसे देने बंद कर दिते सन क्योंकि कोई काम नहीं सी हो रहा। लेकिन उस UNDP के नुमाइंदे की ईरखा वेख सारे बकायदा पैसे जमा करवा दिते, सगों सारे बकाया पैसे जमा करवा दिते, सगों इस लई कि अगला प्रोजैक्ट का हिस्सा कितें खत्म ना कर दे, अगले 3 सालों के पैसे भी जमा करा दिते ताकि कोई बहाना ना रहे। अंतरराष्ट्री पद्धर से बड़ियां टुच्चरबाजियां चलदियां हन। इत्थे गोरे काले पछमी पूर्वी वितकरे बहुत हुंदे ने। उत्तों वेखण नूं सब साफ लगता है, विचों विच बड़ियां पक्षपातां दीआं हरकतां हुंदीआं हन। इसे ईरखा ते पक्षपात का शिकार मैं हो रहा सी। मुश्किल यह है कि जिथे साढ़े पूर्वी देशों तो विशेषक सिर कढ़वे जांदे हन उत्थे पछमी देशों चों साडी पद्धर ते प्रोफेसनल अपनियां संस्थावां ते प्रोग्राम छड्ड के नहीं आउंदे क्योंकि तनखाहां दा कोई खास फर्क नहीं हुंदा उहनां वास्ते। पछमी देशों तो प्रोफेसनल तीजी चौथी श्रेणी दे जां नवें मुंडे ही आउंदे हन। इन्हां दा मुकाबला ते वाह साडी चोटी दे प्रोफेसनल नाल पै जांदा है ते उह इस मुकाबले च खड़े नहीं हो सकदे। लेकिन कंट्रोल करन वाले सारे अफसर तकरीबन पछमी गोरे हुंदे हन। इस तरह साडे लोकां नाल काफ़ी वितकरा ते ईरखा हो जांदी है पर दौड़दियां नूं अक्सर वाहन इक्को जिहा हुंदा। थोड़ा जिहा सावधानी नाल ते नीती नाल चलिया जाए तां अंतरराष्ट्री पद्धर ते टक्कर लैणा कोई मुश्किल नहीं। इहो वजह सी कि मैं ओहायो स्टेट यूनिवर्सिटी दी नौकरी करदे अंतरराष्ट्रीय सेवा करन दा सुपना लिया सी। एक मौका ईरान च ऐसा भी आया कि डिप्टी मिनिस्टर ने मैनूं कहा कि मैं उहनां नूं बहुत महंगा पै रहा, मेरी खातर उहनां नूं इह कई मिलियन डॉलर का प्रोजेक्ट चलाना पै रहा। जे मैं ईरान सरकार की अपनी तिगनी तनखा से भी नौकरी करनी मान लवा तो प्रोजेक्ट बंद कर देंगे। इस तरह 3/4 हिस्सा पैसा बच सकता है तो उन्हों का काम भी वध हो सकता है। लेकिन मैं सब कुछ महसूस करदिया भी अंतरराष्ट्रीय सेवा नहीं सी छड़ना चाहता। मेरा विश्वास है कि अंतरराष्ट्रीय संस्थावां विच काफ़ी सारे माहिर खुफिया सेवावां दे हन। जो रूसी माहिर किते भी सन उन्हां बारे तो यकीन नाल कहा जा सकता सी कि उन्हां दा देश दीआं खुफिया संस्थावां नाल संपर्क सी। पूर्वी यूरोप दे बहुत सारे विशेषज्ञ भी पछमी खुफिया सेवावां दे मन्ने जा सकदे सन। मैं एक मिसाल दिंदा, एक माहिर मेरे प्रोजेक्ट पूर्वी जर्मनी तो सी। उह मसां 10-12 जमातां पढ़िया सी पर अपने आप नूं ग्रैजुएट अखवाउंदा सी। अंग्रेजी दा एक फिकरा भी ठीक नहीं सी लिख सकदा। उहदा काम सिर्फ इन्ना सी कि ईरानियां नूं सद के हर रोज़ पार्टियां करदा सी। ईरान सरकार ने कई बार लिख के दिता कि इस दी उहनां नूं लोड़ नहीं। एक खुली मीटिंग च वजीर ने भी कहा कि साढ़े काम का नहीं, पर मैनूं उत्तों दबाव पै रहा सी कि मैं उहदी मदद करां। आखिर जब मैं 2 महीने की छुट्टी आया तो उसनूं ईरान सरकार ने तोड़ दिता। लेकिन FAO हैडक्वार्टर ने उहनूं तरक्की दे के इराक विच नियुक्त कर दिता। साफ दिखाई दिंदा सी कि किसी पछमी देश के दबाव हेठ इस बंदे नूं खुफिया सूचनावां इकट्ठियां करन लई रख्या गया। मेरे विचार विच विकासशील देशां नूं इस पक्षों काफ़ी सुचेत रहने की लोड़ है।
ईरान दी कांती मैं बहुत नेड़े होके वेखी, मेरी फारसी दी जानकारी इस पक्षों बहुत कम आई। ईरान दा शाह काफ़ी ताकत फड़ रहा सी, ये अपनी फौजी शक्ति दिनों दिन मजबूत कर रहा सी, लोगों उत्ते पूरी जकड़ सी। जिथे एक पासे विकास का काम बहुत तेजी नाल हो रहा सी, उत्थे कंट्रोल भी इस किसी पक्षों ढिला नहीं सी होण दिता जा रहा। सड़कां ते मकानां दा ते शहरी आबादियां दा निर्माण काफ़ी तेजी फड़ रहा सी, बागां दा विस्तार बहुत हो रहा सी, सनअत ते व्यापार शिखरां ते फैल रहे सन, हर व्यक्ति कोल काम सी। जे अज कोई नौकरी छड़ देवे तां कल तुरंत नौकरी मिल जांदी सी, इस करके लुट खोह बिल्कुल नहीं सी। जिथे मर्जी दिन रात कोई तुरिया फिरे, अमन चैन पूरा सी ते सरकार दा कंट्रोल भी पूरा सी। सरकार विरुद्ध गल करनी बहुत औखी सी, क्योंकि खुफिया एजेंसी सावाक ਦਾ ਜਾਲ ਬਹੁਤ ਡੂੰਘਾ ਵਿਛਿਆ ਹੋਇਆ ਸੀ। ਡਰ ਇੰਨਾ ਸੀ ਕਿ ਤਿੰਨ ਬੰਦੇ ਇਕੱਠੇ ਹੋ ਕੇ ਵੀ ਕੋਈ ਸਿਆਸੀ ਜਾਂ ਸਰਕਾਰ ਵਿਰੋਧੀ ਗੱਲ ਨਹੀਂ ਸੀ ਕਰਦੇ, ਕਿਉਂਕਿ ਇੱਕ ਦੂਜੇ 'ਤੇ ਸ਼ੱਕ ਪੂਰੇ ਕਮਾਲ 'ਤੇ ਸੀ। ਕਿਸੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਸ਼ਹਿਨਸ਼ਾਹ ਦਾ ਨਾਂ ਲਿਆਂ ਤਾੜੀ ਨਾ ਮਾਰੇ। ਜਿੰਨੀ ਵਾਰ ਵੀ ਕੋਈ ਬੋਲਦਾ ਲੈਕਚਰ ਕਰਦਾ ਸ਼ਹਿਨਸ਼ਾਹ ਦਾ ਨਾਂ ਲੈਂਦਾ ਸੀ, ਉਨੀ ਵਾਰੀ ਸਾਰੇ ਤਾੜੀਆਂ ਮਾਰਦੇ ਸਨ। ਇਸ ਹਾਲਤ ਨੂੰ ਦਰਸਾਉਂਦਾ ਇੱਕ ਲਤੀਫਾ ਬੜਾ ਮਸ਼ਹੂਰ ਸੀ। ਇੱਕ ਵਾਰ ਦੋ ਰਸ਼ਦ ਇੱਕ ਇਰਾਨੀ ਪ੍ਰਾਂਤ ਦਾ ਨਾਂ ਜਾ ਰਹੇ ਸਨ। ਉਹਨਾਂ ਇੱਕ ਦੀਵਾਰ 'ਤੇ ਇੱਕ ਪੁੱਠਾ ਚਿਪਕਾਇਆ ਹੋਇਆ ਇਸ਼ਤਿਹਾਰ ਦੇਖਿਆ। ਸੋਚਣ ਲੱਗੇ ਕਿਵੇਂ ਪੜ੍ਹਿਆ ਜਾਏ। ਇੱਕ ਨੇ ਸਲਾਹ ਦਿੱਤੀ ਕਿ ਕੰਧ ਉੱਤੇ ਚੜ੍ਹ ਕੇ ਮੈਂ ਤੈਨੂੰ ਲੱਤਾਂ ਤੋਂ ਫੜ ਕੇ ਲਟਕਾ ਦਿੰਦਾ, ਤੂੰ ਪੜ੍ਹ ਲਵੀਂ। ਦੂਜਾ ਮੰਨ ਗਿਆ, ਪੁੱਠਾ ਲਟਕਾਇਆ, ਉਹ ਰਸ਼ਦ ਇਰਾਨੀ ਪੜ੍ਹਨ ਲੱਗਾ। ਆਰੀਆ ਮਹਿਰ ਸ਼ਹਿਨਸ਼ਾਹ, ਇਹ ਸੁਣ ਉੱਪਰਲੇ ਨੇ ਉਹਦੀਆਂ ਲੱਤਾਂ ਹੱਥੋਂ ਛੱਡ ਤਾੜੀ ਮਾਰਨੀ ਸ਼ੁਰੂ ਕਰ ਦਿੱਤੀ, ਅਤੇ ਪੜ੍ਹਨ ਵਾਲਾ ਸਿਰ ਭਾਰ ਥੱਲੇ ਡਿੱਗ ਪਿਆ। ਇੰਨੇ ਕੰਟਰੋਲ ਵਿੱਚ ਚੱਲਦੀ ਰਾਜ ਸੱਤਾ ਸਖਤੀ ਬਹੁਤ ਕਰਦੀ ਸੀ। ਤਹਿਰਾਨ ਦੇ ਕੋਲ ਇੱਕ ਛੋਟੀ ਜਿਹੀ ਝੀਲ ਸੀ ਜਿਹਦਾ ਪਾਣੀ ਬਹੁਤ ਖਾਰਾ ਸੀ। ਗਰਮੀਆਂ ਨੂੰ ਇਸ ਝੀਲ ਦੁਆਲੇ ਨਮਕ ਜੰਮ ਕੇ ਦੂਰ ਦੂਰ ਤੱਕ ਚਿੱਟੀ ਚਮਕਦੀ ਦਿਖਾਈ ਦਿੰਦੀ ਸੀ ਅਤੇ ਡੂੰਘੀ ਬਹੁਤ ਸੀ। ਕੋਈ ਇਹਦੇ ਨੇੜੇ ਜਾਣ ਦੀ ਹਿੰਮਤ ਨਹੀਂ ਸੀ ਕਰਦਾ। ਲੋਕਾਂ ਦਾ ਵਿਚਾਰ ਸੀ ਕਿ ਜਦ ਕੋਈ ਸ਼ਿਕੰਜਿਆਂ ਅਤੇ ਤਸੀਆਂ ਨਾਲ ਆਦਮੀ ਪੁਲਿਸ ਤੋਂ ਮਾਰਿਆ ਜਾਂਦਾ ਸੀ ਤਾਂ ਚੁੱਪ ਚੁਪੀਤੇ ਉਹ ਹੈਲੀਕਾਪਟਰ ਇਸ ਝੀਲ 'ਚ ਸੁੱਟ ਦਿੱਤਾ ਜਾਂਦਾ ਸੀ। ਸ਼ਾਹ ਭਾਵੇਂ ਰੂਸ ਅਤੇ ਅਮਰੀਕਾ ਨਾਲ ਕਾਫੀ ਸੰਤੁਲਨ ਨਾਲ ਵਰਤਦਾ ਸੀ, ਪਰ ਸਮਝਦਾ ਸੀ ਕਿ ਦੋਨੋਂ ਬੜੇ ਮਜ਼ਬੂਤ ਜਾਲ ਹਨ। ਫਿਰ ਵੀ ਜਿੱਥੇ ਇੱਕ ਜਾਲ 'ਚੋਂ ਅਮਰੀਕਾ ਵੱਲ ਇਸ਼ਾਰਾ ਸੀ, ਨਿਕਲਣਾ ਤਾਂ ਸ਼ਾਇਦ ਮੁਮਕਿਨ ਸੀ, ਦੂਜੇ ਰੂਸ 'ਚੋਂ ਨਿਕਲਣਾ ਸੰਭਵ ਨਹੀਂ ਸੀ। ਇਸ ਕਰਕੇ ਉਹਦਾ ਝੁਕਾਅ ਬਹੁਤਾ ਅਮਰੀਕਾ ਵੱਲ ਸੀ। ਸਾਰਾ ਲੜਾਈ ਦਾ ਸਮਾਨ ਵੀ ਪੱਛਮੀ ਜਗਤ ਤੋਂ ਹੀ ਖਰੀਦਿਆ ਜਾਂਦਾ ਸੀ। ਅਮਰੀਕਾ ਅਤੇ ਪੱਛਮੀ ਦੇਸ਼ਾਂ ਨਾਲ ਦੋਸਤੀ ਦਾ ਦਿਖਾਵਾ ਕਾਫੀ ਰੱਖਿਆ ਜਾਂਦਾ ਸੀ। ਆਪਣੇ ਦੇਸ਼ ਵਾਸੀਆਂ ਨੂੰ ਸਵੈਮਾਨ ਦੇਣ ਲਈ ਅਮਰੀਕਾ ਦੇ ਵਿਰੁੱਧ ਵੀ ਕਦੇ ਕਦੇ ਉੱਪਰੇ ਜਿਹੇ ਬਿਆਨ ਦੇ ਦਿੱਤੇ ਜਾਂਦੇ ਸਨ। ਸਭ ਕੁਝ ਦੇ ਬਾਵਜੂਦ ਅਮਰੀਕਾ ਦਾ ਕਾਫੀ ਰਸੂਖ ਸੀ। ਇਸ ਅਮਰੀਕਾ ਦੀ ਸਲਾਹ 'ਤੇ ਹੀ ਸ਼ਾਹ ਨੇ ਆਪਣੇ ਲੋਕਾਂ ਦੀਆਂ ਤਣਾਵਾਂ ਕੁਝ ਢਿੱਲੀਆਂ ਕੀਤੀਆਂ, ਮੰਗਾਂ ਪੇਸ਼ ਕਰਨ ਦੀ ਇਜਾਜ਼ਤ ਦਿੱਤੀ, ਫਿਰ ਹੜਤਾਲ ਦੀ ਵੀ। ਬਸ ਇੱਕ ਵਾਰ ਕੰਮ ਸ਼ੁਰੂ ਹੋਇਆ ਤਾਂ ਛੇਤੀ ਸਿਰੇ ਲੱਗ ਗਿਆ। ਅਮਰੀਕਨਾਂ ਦਾ ਵਿਚਾਰ ਸੀ ਕਿ ਥੋੜ੍ਹੀ ਖੁੱਲ੍ਹ ਨਾਲ ਲੋਕ ਰਾਏ ਦਾ ਢੋਂਗ ਵੀ ਬਣ ਜਾਏਗਾ ਅਤੇ ਲੋਕ ਵੀ ਕੁਝ ਸਿਆਸੀ ਤੌਰ 'ਤੇ ਖੁਸ਼ ਹੋ ਜਾਣਗੇ। ਵਿਦਰੋਹੀ ਤਾਂ ਮੌਕਾ ਭਾਲਦੇ ਸਨ, ਛੇਤੀ ਦੇਸ਼ ਨਿਕਾਲਾ ਦਿੱਤੇ ਖੁਮੀਨੀ ਨਾਲ ਸੰਪਰਕ ਪੈਦਾ ਕਰ ਲਿਆ। ਆਇਤੁੱਲਾ ਖੁਮੈਨੀ ਸ਼ਾਹ ਦਾ ਪੁਰਾਣਾ ਵਿਰੋਧੀ ਸੀ। ਜੇ ਖੁਮੀਨੀ ਆਇਤੁੱਲਾ ਨਾ ਹੁੰਦਾ ਤਾਂ ਸ਼ਾਇਦ ਸ਼ਾਹ ਹੱਥੋਂ ਮਾਰਿਆ ਹੀ ਜਾਂਦਾ। ਇੱਕ ਵਾਰ ਕਹਿੰਦੇ ਨੇ ਡਰੰਮ ਵਿੱਚ ਪਾ ਕੇ ਇਸ ਨੂੰ ਪੁਲਿਸ ਨੇ 1 ਕਿਲੋਮੀਟਰ ਰੋੜਿਆ ਸੀ। ਆਇਤੁੱਲਾ ਨੂੰ ਇਸਲਾਮੀ ਕਾਨੂੰਨ ਹੇਠ ਮਾਰਿਆ ਨਹੀਂ ਜਾ ਸਕਦਾ, ਇਸ ਕਰਕੇ ਸ਼ਾਹ ਨੇ ਇਹਨੂੰ ਦੇਸ਼ ਨਿਕਾਲਾ ਦੇ ਦਿੱਤਾ ਸੀ। ਖੁਮੀਨੀ ਤਾਂ ਮੌਕੇ ਦੀ ਤਾੜ 'ਚ ਸੀ, ਬਸ ਖੱਬੇ ਪੱਖੀ ਅਤੇ ਇਸਲਾਮੀ ਪਾਰਟੀਆਂ ਇਕੱਠੀਆਂ ਹੋ ਗਈਆਂ। ਆਇਤੁੱਲਾ ਖੁਮੀਨੀ ਦੇ ਝੰਡੇ ਹੇਠ ਬਗਾਵਤ ਦਿਨਾਂ ਵਿੱਚ ਹੀ ਖੜ੍ਹੀ ਹੋ ਗਈ। ਸ਼ਾਹ ਦੀ ਪੁਲਿਸ ਅਤੇ ਫੌਜ ਨੇ ਵਿਦਰੋਹ ਨੂੰ ਕਾਫੀ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਹਾਸਲ ਨਾ ਹੋ ਸਕੀ। ਕੋਈ ਫੌਜ ਵਿਦੇਸ਼ੀ ਸੈਨਾ ਨਾਲ ਜੰਗ ਕਰਨ ਨੂੰ ਭਾਵੇਂ ਕਿੰਨੀ ਵੀ ਤਾਕਤਵਰ ਹੋਵੇ, ਉਹ ਆਪਣੀ ਜਨਤਾ ਅੱਗੇ ਨਹੀਂ ਖੜ੍ਹ ਸਕਦੀ। ਜਾਂ ਫਿਰ ਚੀਨ ਵਿੱਚ ਤਿਆਨਮਿਨ ਦੇ ਮੈਦਾਨ ਜਿੰਨੀ ਬੇਦਰਦੀ ਅਤੇ ਬੇਰਹਿਮੀ ਵਰਤੀ ਜਾਏ, ਆਮ ਹਾਲਤ ਵਿੱਚ ਇਹ ਮੁਮਕਿਨ ਨਹੀਂ ਹੁੰਦਾ। ਜਨ ਸੱਤਾ ਅੱਗੇ ਜੇ ਜਨਤਾ ਉੱਠ ਖੜ੍ਹੀ ਹੋਵੇ ਤਾਂ ਕੋਈ ਤਾਕਤ ਨਹੀਂ ਖੜੋ ਸਕਦੀ। ਉਸ ਵਕਤ ਦਾ ਇੱਕ ਇਰਾਨੀ ਅਖਬਾਰ ਦਾ ਕਾਰਟੂਨ ਮੇਰੀਆਂ ਅੱਖਾਂ ਅੱਗੇ ਬਾਰ ਬਾਰ ਆਉਂਦਾ ਹੈ। ਇੱਕ ਟੈਂਕ ਉੱਤੇ ਫੌਜੀ ਤੋਪਾਂ ਬੇੜੀ ਖੜ੍ਹੇ ਦਿਖਾਏ ਗਏ ਅਤੇ ਟੈਂਕ ਦੇ ਸਾਹਮਣੇ ਇੱਕ ਮਰੀਅਲ ਜਿਹਾ ਬੰਦਾ ਜਨਤਾ ਦੀ ਸੱਤਾ ਦਰਸਾਉਂਦਾ ਮੁੱਕਾ ਵੱਟ ਕੇ ਖੜ੍ਹਾ ਸੀ ਅਤੇ ਟੈਂਕ ਵਿੱਚ ਖੜ੍ਹੇ ਫੌਜੀਆਂ ਨੇ ਬਾਹਾਂ ਉੱਪਰ ਚੁੱਕੀਆਂ ਹੋਈਆਂ ਸਨ। ਇਹ ਅਪ੍ਰੈਲ ਮਈ 1978 ਦੀ ਗੱਲ ਹੈ ਕਿ ਤਹਿਰਾਨ ਦੇ ਇੱਕ ਵਿਸ਼ਾਲ ਪਾਰਕ ਵਿੱਚ ਇੱਕ ਡਰੰਮ ਉੱਤੇ ਪਹਿਲੀ ਵਾਰ ਕਿਸੇ ਨੇ ਲਿਖਿਆ ਸੀ ਮਰਗ ਬਰ ਸ਼ਾਹ, ਮਤਲਬ ਸ਼ਾਹ ਮੁਰਦਾਬਾਦ। ਲੋਕ ਹੈਰਾਨੀ ਨਾਲ ਅੱਖਾਂ ਚੁਰਾ ਚੁਰਾ ਪੜ੍ਹਦੇ ਸਨ। ਜੁਲਾਈ ਵਿੱਚ ਮੈਂ 2 ਮਹੀਨੇ ਦੀ ਛੁੱਟੀ ਆ ਗਿਆ। ਜਦ ਸਤੰਬਰ 'ਚ ਪਰਤਿਆ
ਤਾਂ ਵਿਦਰੋਹ ਜ਼ੋਰ ਪਕੜ ਗਿਆ ਸੀ। ਅੱਗਾਂ ਲੱਗ ਰਹੀਆਂ ਸਨ, ਆਪਸੀ ਵਿਰੋਧੀਆਂ ਦੀ ਮਾਰ ਕੁਟਾਈ ਕੀਤੀ ਜਾ ਰਹੀ ਸੀ। ਲੋਕਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਕਿਹੜਾ ਗਰੁੱਪ ਕਿਹਦਾ ਹਿਮਾਇਤੀ ਹੈ। ਆਮ ਲੋਕ ਕਾਰਾਂ ਵਿੱਚ ਦੋ ਤਸਵੀਰਾਂ ਰੱਖਦੇ ਸਨ, ਇੱਕ ਸ਼ਾਹ ਦੀ ਅਤੇ ਇੱਕ ਖੁਮੀਨੀ ਦੀ। ਜਿਹੜਾ ਗਰੁੱਪ ਅੱਗੇ ਆਇਆ ਉਹਨਾਂ ਦੇ ਆਗੂ ਦੀ ਫੋਟੋ ਦਿਖਾ ਦਿੱਤੀ। ਸ਼ਾਹ ਦੇ ਹਿਮਾਇਤੀਆਂ ਨੂੰ ਸ਼ਾਹ ਦੀ ਫੋਟੋ ਚੁੱਕ ਕੇ ਵਿਖਾ ਦਿੱਤੀ ਅਤੇ ਅੱਗੇ ਖੁਮੀਨੀ ਦੇ ਹਿਮਾਇਤੀ ਆਏ ਤਾਂ ਉਹਦੀ ਫੋਟੋ ਦਿਖਾ ਦਿੱਤੀ। ਨਵੰਬਰ ਤੱਕ ਹਾਲਾਤ ਬਹੁਤ ਖਤਰਨਾਕ ਹੋ ਗਏ। ਮੈਂ ਆਪਣੀ ਬੇਟੀ ਨੂੰ ਹਿੰਦੁਸਤਾਨ ਪਰਤਾ ਦਿੱਤਾ। ਮੈਂ ਅਤੇ ਮੇਰੀ ਪਤਨੀ ਜਨਵਰੀ ਦੇ ਸ਼ੁਰੂ ਤੱਕ ਇਕੱਠੇ ਰਹੇ। ਜਨਵਰੀ 'ਚ ਮੇਰੀ ਪਤਨੀ ਵੀ ਹਿੰਦੁਸਤਾਨ ਵਾਪਸ ਆ ਗਈ। ਹਰ ਰੋਜ਼ ਗੋਲੀਆਂ ਚੱਲਦੀਆਂ ਸਨ, ਲੋਕ ਮਰਦੇ ਸਨ, ਅੱਗਾਂ ਲੱਗਦੀਆਂ ਸਨ। ਤਹਿਰਾਨ ਯੂਨੀਵਰਸਿਟੀ ਵਿਦਰੋਹ ਦਾ ਗੜ੍ਹ ਸੀ। ਮੈਂ ਯੂਨੀਵਰਸਿਟੀ ਦੇ ਉੱਤਰ ਵਾਲੀ ਬਾਹੀ 'ਤੇ ਰਹਿੰਦਾ ਸੀ। ਫੌਜ ਵੱਲੋਂ ਸਭ ਰਸਤੇ ਬੰਦ ਹੁੰਦੇ ਸਨ, ਪਰ ਮੇਰੀ ਕਾਰ ਸੰਯੁਕਤ ਰਾਸ਼ਟਰ ਦੀ ਪਲੇਟ ਕਰਕੇ ਲੰਘ ਲੈਣ ਦਿੱਤੀ ਜਾਂਦੀ ਸੀ। UN ਵੱਲੋਂ ਮੈਂ ਆਪਣੇ ਇਲਾਕੇ ਦਾ ਮੋਨੀਟਰ ਸਾਂ। ਸਾਰੀਆਂ ਇਤਲਾਹਾਂ ਸਾਰੇ UN ਮਾਹਰਾਂ ਤਾਈਂ ਪਹੁੰਚਾਉਣਾ ਮੇਰੀ ਡਿਊਟੀ ਸੀ। ਕਈ ਵਾਰ ਤਾਂ ਹਫ਼ਤਾ ਭਰ ਸਾਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀ ਹੁੰਦੀ। ਸਰਦੀਆਂ ਦੇ ਦਿਨ ਤੇਲ ਦੀ ਕਮੀ ਹੋ ਗਈ। ਲੋਕ ਮੀਲ ਮੀਲ ਲੰਮੀਆਂ ਕਤਾਰਾਂ 'ਚ ਖੜ੍ਹੇ ਹੋ ਕੇ ਮਿੱਟੀ ਦਾ ਤੇਲ ਲੈਂਦੇ ਸਨ। ਕਦੀ ਕਦੀ ਪੈਟਰੋਲ ਦੀ ਕਮੀ ਵੀ ਹੋ ਜਾਂਦੀ ਸੀ। ਮੇਰਾ ਡਰਾਈਵਰ ਮੇਰਾ ਬਹੁਤ ਸੁਹਿਰਦ ਮਦਦਗਾਰ ਸਾਬਤ ਹੋਇਆ। ਉਹਨੇ ਮੈਨੂੰ ਤੇਲ ਗੈਸ ਦੀ ਕਮੀ ਨਹੀਂ ਹੋਣ ਦਿੱਤੀ। ਉਹਦੀ ਘਰਵਾਲੀ ਅਤੇ ਬੱਚੇ ਲਾਈਨ 'ਚ ਖੜ੍ਹਾ ਕੇ ਮੇਰੇ ਲਈ ਤੇਲ ਲੈ ਕੇ ਆਉਂਦੇ ਸਨ। ਵੈਸੇ ਵਿਦਰੋਹੀਆਂ ਵਿੱਚ ਉਸ ਸਮੇਂ ਇੰਨਾ ਡਿਸਿਪਲਿਨ ਸੀ ਕਿ ਉਹ ਘਰ ਘਰ ਜਾ ਕੇ ਵੀ ਵਾਹ ਲੱਗਦੀ ਰਾਸ਼ਨ ਵਾਂਗ ਤੇਲ ਅਤੇ ਚੀਜ਼ਾਂ ਵਸਤਾਂ ਦੇ ਆਉਂਦੇ ਸਨ। ਬੰਦੇ ਦਾ ਇਕੱਲਾਪਨ ਜਦੋਂ ਕਿ ਉਹਨੂੰ ਕੋਈ ਕੰਮ ਨਾ ਹੋਵੇ ਕਿੰਨਾ ਭਿਆਨਕ ਹੁੰਦਾ ਹੈ। ਇਹਦਾ ਮੈਨੂੰ ਉਦੋਂ ਅਹਿਸਾਸ ਹੋਇਆ ਜਦ ਜਨਵਰੀ 'ਚ ਮੈਂ ਇਕੱਲਾ ਰਹਿ ਗਿਆ। ਬਹੁਤੇ ਲੋਕ ਤਾਂ ਇਹੋ ਜਿਹੇ ਵੇਲੇ ਸ਼ਰਾਬ ਦਾ ਸਹਾਰਾ ਲੈ ਲੈਂਦੇ ਹਨ। ਮੇਰੇ ਪਾਸ ਭਾਵੇਂ ਹਰ ਕਿਸਮ ਦੀ ਵਿਸਕੀ ਵਾਈਨ ਬੀਅਰ ਆਦਿ ਬਹੁਤ ਪਈ ਸੀ, ਕਿਉਂਕਿ ਡਿਊਟੀ ਫਰੀ ਮਾਲ ਸਸਤਾ ਮਿਲਦਾ ਸੀ ਸਾਨੂੰ। ਪਰ ਕੁਝ ਹੀ ਚਿਰ ਪਹਿਲਾਂ ਮੈਂ ਸ਼ਰਾਬ ਪੀਣੀ ਉੱਕੀ ਛੱਡ ਦਿੱਤੀ ਸੀ। ਮੈਂ ਕਈ ਦਿਨ ਅੰਦਰ ਇਕੱਲਾ ਹੀ ਰਿਹਾ। ਇੱਕ ਦਿਨ ਸਾਰੀਆਂ ਹਿਦਾਇਤਾਂ ਦੀ ਉਲੰਘਣਾ ਕਰ ਮੈਂ ਯੂਨੀਵਰਸਿਟੀ ਦੇ ਇਰਦ ਗਿਰਦ ਚੱਕਰ ਲਾਉਣ ਤੁਰ ਪਿਆ। ਮੈਂ ਸੋਚਿਆ ਵੇਖੀ ਜਾਊ, ਕੋਈ ਗਲਤੀ ਨਾਲ ਤਾਂ ਮੈਨੂੰ ਮਾਰ ਨਹੀਂ ਸਕਦਾ, ਕਿਉਂਕਿ ਮੇਰੇ ਸਿਰ ਉੱਤੇ ਪੱਗ ਬੰਨ੍ਹੀ ਸਾਫ਼ ਦਿਸਦੀ ਸੀ ਕਿ ਮੈਂ ਭਾਰਤੀਆਂ ਨੂੰ ਇਰਾਨੀ ਸਤਿਕਾਰ ਅਤੇ ਪਿਆਰ ਦੀ ਨਜ਼ਰ ਨਾਲ ਵੇਖਦਾ ਸੀ। ਮੈਂ ਕੋਈ ਅੱਧਾ ਘੰਟਾ ਫਿਰ ਤੁਰ ਕੇ ਅਖਬਾਰ ਵਗੈਰਾ ਖਰੀਦ ਕੇ ਜਦੋਂ ਵਾਪਸ ਆਇਆ ਤਾਂ ਯੂਨੀਵਰਸਿਟੀ ਦੇ ਦੂਜੇ ਪਾਸੇ, ਜਿੱਥੇ ਹਾਲੇ 15 ਮਿੰਟ ਪਹਿਲਾਂ ਹੀ ਮੈਂ ਲੰਘ ਕੇ ਗਿਆ ਸੀ, ਗੋਲੀ ਚੱਲਣ ਨਾਲ 26 ਬੰਦੇ ਮਾਰੇ ਗਏ। ਪਰ ਮੈਂ ਇੱਕ ਕੱਲ੍ਹ ਤੋਂ ਸਤਾਏ ਨੇ ਇਸ ਖਤਰੇ ਦੀ ਕੋਈ ਪਰਵਾਹ ਨਹੀਂ ਸੀ ਕੀਤੀ। ਇਹ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਸੀ, ਮਾਨਸਿਕ ਮਜਬੂਰੀ ਸੀ। ਇਰਾਨੀਆਂ ਦੀ ਕਾਂਤੀ ਵਿੱਚ ਡਿਸਿਪਲਿਨ ਬਹੁਤ ਸੀ। ਜਿਸ ਦਿਨ ਖੁਮੀਨੀ ਤਹਿਰਾਨ ਵਿੱਚ ਦਾਖਲ ਹੋਇਆ ਉਸ ਦਿਨ ਤੱਕ ਪੁਲਿਸ ਦਾ ਸਾਰਾ ਸਿਲਸਿਲਾ ਖਤਮ ਹੋ ਚੁੱਕਾ ਸੀ। ਇਨਕਲਾਬੀ ਵਾਲੰਟੀਅਰ ਹੀ ਸਭ ਕੁਝ ਸੰਭਾਲ ਰਹੇ ਸਨ। ਹਵਾਈ ਅੱਡੇ ਤੋਂ ਕ੍ਰਾਂਤੀਕਾਰੀਆਂ ਦੇ ਵੱਡੇ ਕਬਰਸਤਾਨ ਤੱਕ ਜਲੂਸ ਵੇਖਣ ਲਈ ਕੋਈ 20 ਕਿਲੋਮੀਟਰ ਦੇ ਫਾਸਲੇ 'ਚ ਵੱਡੀ ਸੜਕ ਦੇ ਦੋਨੋਂ ਪਾਸੇ ਲੋਕਾਂ ਦੀਆਂ 8-8, 10-10 ਕਤਾਰਾਂ ਸਨ। ਕੋਈ ਸ਼ੋਰ ਸ਼ਰਾਬਾ ਨਹੀਂ ਸੀ। ਅੰਦਾਜ਼ਾ ਲਾਇਆ ਜਾਂਦਾ ਸੀ ਕਿ ਇਹ ਇਕੱਠ 3.5 ਤੋਂ 4 ਮਿਲੀਅਨ 35 ਤੋਂ 40 ਲੱਖ ਲੋਕਾਂ ਦਾ ਸੀ। ਮੇਰੇ ਵਾਸਤੇ ਅੰਦਾਜ਼ਾ ਲਾਉਣਾ ਕਿ ਕਿੰਨੇ ਲੋਕ ਸਨ ਇਹ ਤਾਂ ਔਖਾ ਸੀ, ਪਰ ਮੈਂ ਇਹ ਕਹਿ ਸਕਦਾ ਕਿ ਐਡਾ ਵੱਡਾ ਇਕੱਠ ਮੈਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਸੀ ਵੇਖਿਆ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਕਿਤੇ ਕੋਈ ਗੜਬੜ ਜਾਂ ਬਹੁਤੀ ਹਿਲਜੁਲ ਵੀ ਨਹੀਂ ਸੀ। ਵਲੰਟੀਅਰ ਸਭ ਇੰਤਜ਼ਾਮ ਕਰ ਰਹੇ ਸਨ। ਜਿਸ ਤਰ੍ਹਾਂ ਦਾ ਮੈਂ ਖੁਮੀਨੀ ਵੇਖਿਆ ਉਸਦਾ ਚਿਹਰਾ ਭਾਵੁਕਤਾ ਤੋਂ ਉੱਕਾ ਹੀ ਖਾਲੀ ਸੀ। ਮੁਸਕਰਾਹਟ ਦਾ ਤਾਂ ਸਵਾਲ ਹੀ ਨਹੀਂ ਸੀ। ਕਿਸੇ ਪਾਸੇ ਵੱਲ ਕੋਈ ਹੱਥ ਹਿਲਾ ਕੇ ਜਾਂ ਵੇਖ ਕੇ ਕਿਸੇ ਸਲਾਮ ਦਾ ਕੋਈ ਉੱਤਰ ਨਹੀਂ ਸੀ ਦੇ ਰਿਹਾ। ਸਾਫ਼ ਜਾਪਦਾ ਸੀ ਕਿ ਇਸ ਦੀ ਹਕੂਮਤ ਪੂਰੀ ਸਖਤੀ ਵਾਲੀ ਹੋਏਗੀ ਅਤੇ ਇਹ ਸ਼ਖਸ ਕਿਸੇ ਪਾਸਿਓਂ ਕੋਈ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰੇਗਾ। ਜਦ ਦੂਸਰੇ ਦਿਨ ਅਖਬਾਰ ਵੇਖੀ ਤਾਂ ਇਹ ਖਬਰ ਸੀ ਕਿ ਜਿਸ ਵਕਤ ਖੁਮੀਨੀ ਦਾ ਜਹਾਜ਼ ਇਰਾਨ ਦੀ ਸਰਹੱਦ 'ਚ ਪ੍ਰਵੇਸ਼ ਕੀਤਾ ਅਤੇ ਪਾਇਲਟ ਨੇ ਐਲਾਨ ਕੀਤਾ ਤਾਂ ਖੁਮੀਨੀ ਤੋਂ ਇੱਕ ਪੱਤਰਕਾਰ ਨੇ ਪੁੱਛਿਆ ਕਿ ਵਤਨ 'ਚ ਦਾਖਲ ਹੋ ਕੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਤਾਂ ਖੁਮੀਨੀ ਨੇ ਉੱਤਰ ਦਿੱਤਾ, ਹੀਰ ਮਤਲਬ ਕੁਝ ਵੀ ਨਹੀਂ। ਮੈਂ ਆਪਣੇ ਇੱਕ ਬਹੁਤ ਅੱਛੇ ਸੂਝਵਾਨ ਇਰਾਨੀ ਦੋਸਤ ਨੂੰ ਇਹ ਖਬਰ ਸੁਣਾਈ ਤਾਂ ਉਹਦਾ ਕਹਿਣਾ ਸੀ ਕਿ ਸਾਨੂੰ ਲੈ ਡੁੱਬੇਗਾ। ਬਾਅਦ ਦੀਆਂ ਘਟਨਾਵਾਂ ਅਤੇ ਖੁਮੀਨੀ ਦੇ ਵਰਤਾਰੇ ਨੇ ਉਹਦੀ ਇਹ ਭਵਿੱਖਬਾਣੀ ਸਹੀ ਸਿੱਧ ਕਰ ਦਿੱਤੀ। ਸ਼ਾਹ ਤਾਂ ਪਹਿਲਾਂ ਹੀ ਇਰਾਨ ਛੱਡ ਕੇ ਜਾ ਚੁੱਕਾ ਸੀ। ਉਹਨੇ ਬਹੁਤ ਹੀ ਭਾਵੁਕਤਾ ਨਾਲ ਦੇਸ਼ ਛੱਡਿਆ ਜਾਂਦਾ ਹੋਇਆ ਇੱਕ ਕੁੱਜਾ ਆਪਣੇ ਦੇਸ਼ ਦੀ ਮਿੱਟੀ ਦਾ ਨਾਲ ਲੈ ਗਿਆ ਅਤੇ ਜਹਾਜ਼ ਚੜ੍ਹਨ ਲੱਗਿਆਂ ਵਤਨ ਦੀ ਮਿੱਟੀ ਨੂੰ ਚੁੰਮਿਆ। ਇਸ ਸ਼ਖਸ ਨੇ ਸਖਤੀ ਨਾਲ ਰਾਜ ਤਾਂ ਜ਼ਰੂਰ ਕੀਤਾ, ਪਰ ਇਰਾਨ ਦਾ ਮੂੰਹ ਮੱਥਾ ਸਵਾਰ ਦਿੱਤਾ ਸੀ। ਸ਼ਾਹ ਦੀ ਵਜ਼ਾਰਤ ਵਿੱਚ ਸਾਰੇ ਵਜ਼ੀਰ ਆਪੋ ਆਪਣੇ ਵਿਸ਼ੇ ਵਿੱਚ PhD ਸਨ, ਸਿਵਾਏ ਸਿਹਤ ਸੇਵਾਵਾਂ ਦੇ ਜਿਹਦਾ ਵਜ਼ੀਰ MSc ਸੀ। ਇੰਨਾ ਤੇਲ ਹੋਣ ਦੇ ਬਾਵਜੂਦ ਉਹ ਪਰਮਾਣੂ ਸ਼ਕਤੀ ਦੀ ਬਿਜਲੀ ਪੈਦਾ ਕਰਨ ਦੀਆਂ
ਸਕੀਮਾਂ ਬਣਾਈ ਬੈਠਾ ਸੀ ਤਾਂ ਕਿ ਤੇਲ ਦੀ ਕਮੀ ਹੋਣ ਤੇ ਵੀ ਦੇਸ਼ ਨੂੰ ਅੱਗੋਂ ਕੋਈ ਦਿੱਕਤ ਪੈਦਾ ਨਾ ਹੋਵੇ। ਇਰਾਕ ਨਾਲ ਸੁਲਾ ਸਫਾਈ ਨਾਲ ਹੀ ਛਤੁਲ ਅਰਬ ਦੀ ਖਲੀਜ਼ ਦੇ ਪਾਣੀਆਂ ਦਾ ਫੈਸਲਾ ਕਰ ਲਿਆ ਸੀ। ਹਰ ਪਾਸੇ ਹਰ ਪੱਖੋਂ ਤਰੱਕੀ ਹੁੰਦੀ ਹਰੇਕ ਨੂੰ ਸਾਫ ਦਿਖਾਈ ਦਿੰਦੀ ਸੀ। ਅਮਰੀਕਾ ਨਾਲ ਸ਼ਾਹ ਦੀ ਦੋਸਤੀ ਨਿੱਜੀ ਤੌਰ 'ਤੇ ਵੀ ਕਾਫੀ ਸੀ। ਜਦ ਸ਼ਾਹ ਨੂੰ ਪੁੱਠੀ ਪਈ ਤਾਂ ਉਹੀ ਗੱਲ ਹੋਈ, ਨਦਰ ਉਪੱਠੀ ਜੇਕਰ ਇਹ ਸੁਲਤਾਨਾ ਘਾਓ ਕਰਾਏਂਦਾ। ਦੇਸੋਂ ਵਿਦੇਸ਼ ਹੋ ਗਿਆ, ਕਿਸੇ ਦੇਸ਼ ਨੇ ਕੋਈ ਢੋਈ ਨਾ ਦਿੱਤੀ। ਅਮਰੀਕਾ ਵਰਗੇ ਸ਼ਕਤੀਸ਼ਾਲੀ ਦੇਸ਼ ਨੇ ਵੀ ਆਪਣੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਅੱਖਾਂ ਫੇਰ ਲਈਆਂ। ਉਹ ਵੀ ਸ਼ਾਇਦ ਖੁਮੇਨੀ ਨੂੰ ਨਾਰਾਜ਼ ਨਹੀਂ ਸਨ ਕਰ ਸਕਦੇ। ਇਹ ਠੀਕ ਹੈ ਕਿ ਹਰ ਸਿਆਸੀ ਲੀਡਰ ਆਪਣੇ ਹਿੱਤ ਦੀ ਸੋਚਦਾ ਹੈ, ਸਿਆਸਤ ਵਿੱਚ ਵੀ ਨਾ ਕੋਈ ਹਮੇਸ਼ਾ ਕੋਈ ਲਈ ਪੱਕਾ ਦੋਸਤ ਹੁੰਦਾ ਨਾ ਹੀ ਦੁਸ਼ਮਣ। ਦੇਸ਼ ਵੀ ਆਪਣੇ ਹਿੱਤ ਦੀ ਹੀ ਸੋਚਦੇ ਹਨ, ਪਿਛਲੀ ਦੋਸਤੀ ਜਾਂ ਚੰਗੇ ਸੰਬੰਧ ਕੋਈ ਮਹੱਤਤਾ ਨਹੀਂ ਰੱਖਦੇ। ਸ਼ਾਹ ਜਿੱਥੇ ਵੀ ਗਿਆ ਉੱਥੋਂ ਹੀ ਕੱਢ ਦਿੱਤਾ ਗਿਆ। ਆਖਿਰ ਇਰਾਨ ਨਾਲ ਨਾਰਾਜ਼ਗੀ ਖੱਟ ਕੇ ਮਿਸਰ ਇਜਿਪਟ ਨੇ ਢੋਈ ਦਿੱਤੀ। ਇਸ ਪੱਖੋਂ ਪੂਰਬੀ ਸੱਭਿਅਤਾ ਦਾ ਫਿਰ ਵੀ ਸਿਆਸਤ ਉੱਤੇ ਕੁਝ ਪ੍ਰਭਾਵ ਹੈ। ਪੰਡਿਤ ਨਹਿਰੂ ਨੂੰ ਜਦੋਂ ਚੀਨੀ ਦੋਸਤਾਂ ਨੇ ਧੋਖਾ ਦਿੱਤਾ ਤਾਂ ਉਹਦਾ ਦਿਲ ਟੁੱਟ ਗਿਆ। ਚੀਨ ਨਾਲ ਸੰਬੰਧਾਂ ਦੀ ਕੀਮਤ 'ਤੇ ਵੀ ਤਿੱਬਤੀ ਲਾਮੇ ਅਤੇ ਤਿੱਬਤੀਆਂ ਨੂੰ ਸ਼ਰਨ ਦਿੱਤੀ, ਜੋ ਅੱਜ ਤੱਕ ਚੀਨ ਭਾਰਤ ਸੰਬੰਧਾਂ 'ਚ ਇੱਕ ਕੰਡੇ ਦੀ ਤਰ੍ਹਾਂ। ਮਾਨਸਿਕ ਤੌਰ 'ਤੇ ਮੈਂ ਸਮਝਦਾ ਕਿ ਭਾਰਤੀ ਸੱਭਿਅਤਾ ਅਮਰੀਕੀ ਸੋਚਣੀ ਨਾਲੋਂ ਇਸ ਮਾਮਲੇ 'ਚ ਕਾਫੀ ਸ਼ਕਤੀਸ਼ਾਲੀ ਹੈ। ਇਰਾਨ ਵਿੱਚ ਦੋ ਚੀਜ਼ਾਂ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ, ਇੱਕ ਸਮਾਜਿਕ ਸਮਾਨਤਾ ਅਤੇ ਦੂਜਾ ਵਿੱਦਿਆ ਪ੍ਰਤੀ ਸਤਿਕਾਰ। ਸਮਾਜਿਕ ਸਮਾਨਤਾ ਦਾ ਇਹ ਹਾਲ ਸੀ ਕਿ ਇੱਕ ਵਜ਼ੀਰ ਅਤੇ ਉਹਦਾ ਡਰਾਈਵਰ ਕਿਸੇ ਛੋਟੇ ਵੱਡੇ ਦੇ ਅਹਿਸਾਸ ਤੋਂ ਬਿਨਾਂ ਇੱਕੋ ਦਸਤਰਖਾਨ 'ਤੇ ਖਾਣਾ ਖਾ ਲੈਂਦੇ ਸਨ। ਮੇਰੇ ਡਰਾਈਵਰ ਜਾਂ ਕਿਸੇ ਸੇਵਾਦਾਰ ਨੇ ਜੇ ਮੌਕਾ ਪਏ ਤਾਂ ਕਦੇ ਜੁਦਾ ਬੈਠ ਕੇ ਖਾਣਾ ਨਹੀਂ ਸੀ ਖਾਧਾ। ਦੁਆ ਸਲਾਮ ਵੀ ਬਰਾਬਰ ਦੀ ਹੁੰਦੀ ਸੀ, ਇਸ ਵਿੱਚ ਕੋਈ ਛੋਟਾ ਵੱਡਾ ਜਾਂ ਅਫਸਰ ਮਾਥੇ ਵਾਲਾ ਵਿਤਕਰਾ ਨਹੀਂ ਸੀ। ਇੱਕ ਵਾਰ ਮੈਂ ਆਪਣੇ ਡਰਾਈਵਰ ਨੂੰ ਡਿਪਟੀ ਮਿਨਿਸਟਰ ਨੂੰ ਕਿਤੋਂ ਲਿਆਉਣ ਲਈ ਭੇਜਿਆ। ਡਿਊਟੀ ਕਰਨ ਤੋਂ ਬਾਅਦ ਮੈਨੂੰ ਕਹਿਣ ਲੱਗਾ ਕਿ ਆਗਾ ਆਗਾ ਫਾਰਸੀ ਵਿੱਚ ਜਨਾਬ ਜਾਂ ਮਿਸਟਰ ਵਾਂਗੂ ਹੀ ਬੋਲਿਆ ਜਾਂਦਾ। ਜੌਲ ਮੈਨੂੰ ਮੁੜ ਇਸ ਵਜ਼ੀਰ ਨਾਲ ਡਿਊਟੀ ਨਾ ਭੇਜਣਾ, ਮੈਂ ਨਹੀਂ ਜਾਣਾ। ਮੇਰੇ ਵਜ੍ਹਾ ਪੁੱਛਣ 'ਤੇ ਕਹਿਣ ਲੱਗਾ ਕਿ ਆਪਣੇ ਆਪ ਨੂੰ ਅਫਸਰ ਸਮਝਦਾ, ਮੈਨੂੰ ਸਲਾਮ ਵੀ ਨਹੀਂ ਕਹੀ। ਮੈਂ ਕਿਹਾ ਆਗਾ ਅਬਦੁੱਲਾ ਅਫਸਰ ਤਾਂ ਉਹ ਹੈ ਹੀ, ਇਸ ਵਿੱਚ ਸਮਝਣ ਜਾਂ ਨਾ ਸਮਝਣ ਦੀ ਕਿਹੜੀ ਗੱਲ ਹੈ। ਤਾਂ ਕਹਿਣ ਲੱਗਾ ਗੱਡੀ ਕੋਲ ਆਉਂਦੇ ਹਾਂ ਉਹਦਾ ਸਲਾਮ ਕਹਿਣ ਦਾ ਤਾਂ ਫਰਜ਼ ਬਣਦਾ ਸੀ। ਇਸੇ ਸਮਾਜਿਕ ਇਕਸਾਰਤਾ ਦਾ ਇਹ ਵੀ ਇੱਕ ਅੰਗ ਸੀ ਕਿ ਕੋਈ ਇੱਕ ਦੂਜੇ ਦੀ ਝੂਠ ਨਹੀਂ ਸੀ ਮੰਨਦਾ। ਝੂਠ ਦਾ ਤਾਂ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਕੀ ਹੁੰਦੀ ਹੈ। ਵੈਸੇ ਸਾਰੇ ਮੁਸਲਮਾਨੀ ਜਗਤ ਵਿੱਚ ਝੂਠ ਨੂੰ ਬਹੁਤੀ ਮਹੱਤਤਾ ਨਹੀਂ ਦਿੱਤੀ ਜਾਂਦੀ। ਇਰਾਨ ਵਿੱਚ ਤਾਂ ਮੈਂ ਇਸ ਦੀ ਹੱਦ ਹੀ ਵੇਖੀ ਸਮਝੋ। ਇੱਕ ਵਾਰ ਅਸੀਂ ਬਾਜ਼ਾਰ ਗਏ, ਮੇਰੀ ਪਤਨੀ ਨਾਲ ਸੀ, ਉਹਨੂੰ ਪਿਆਸ ਲੱਗੀ। ਉੱਥੇ ਠੰਡੇ ਪਾਣੀ ਦਾ ਘੜਾ ਪਿਆ ਸੀ, ਮੈਂ ਗਲਾਸ ਚੁੱਕਿਆ, ਮਾੜਾ ਜਿਹਾ ਹੰਘਾਲ ਕੇ ਸਾਫ਼ ਕਰਕੇ ਉਹਨਾਂ ਨੂੰ ਪਾਣੀ ਦਾ ਗਲਾਸ ਫੜਾ ਦਿੱਤਾ। ਅੱਧਾ ਕੁ ਗਲਾਸ ਪੀ ਕੇ ਡੋਲਣ ਹੀ ਲੱਗੀ ਸੀ ਕਿ ਇੱਕ ਬੰਦੇ ਨੇ ਗਲਾਸ ਫੜ ਲਿਆ ਅਤੇ ਉਸੇ ਤਰ੍ਹਾਂ ਪਾਣੀ ਹੋਰ ਪਾ ਕੇ ਪੀ ਗਿਆ। ਸਰਦਾਰਨੀ ਸਾਹਿਬ ਕਹਿਣ ਲੱਗੇ ਇਹ ਬੰਦਾ ਜੂਠਾ ਪਾਣੀ ਹੀ ਪੀ ਗਿਆ। ਮੈਂ ਦੱਸਿਆ ਕਿ ਇਹੋ ਜੂਠਾ ਗਲਾਸ ਡੁਬੋ ਡੁਬੋ ਸਾਰੇ ਪਾਣੀ ਪੀਂਦੇ ਨੇ, ਕੋਈ ਵਿਤਕਰਾ ਨਹੀਂ ਅਤੇ ਕੋਈ ਝੂਠ ਨਹੀਂ ਮੰਨੀ ਜਾਂਦੀ। ਬੜਾ ਮਨ ਖਰਾਬ ਹੋਇਆ ਸਰਦਾਰਨੀ ਸਾਹਿਬਾ ਦਾ। ਮੁੜ ਕਦੀ ਉਹਨਾਂ 4 ਸਾਲਾਂ 'ਚ ਬਾਜ਼ਾਰ 'ਚੋਂ ਕੋਈ ਚੀਜ਼ ਨਹੀਂ ਖਾਧੀ ਜਾਂ ਪੀਤੀ। ਇੱਕ ਦਿਨ ਸਾਡੇ ਬੱਚੇ ਵੀ ਆਏ ਹੋਏ ਸਨ, ਅਸੀਂ 5 ਜਣੇ ਇੱਕ ਦਸਤਰਖਾਨ ਵਿੱਚ ਆ ਕੇ ਖਾਣਾ ਖਾਣ ਲੱਗੇ। ਨੌਕਰ ਨੂੰ ਕਿਹਾ ਕਿ ਪਾਣੀ ਅਤੇ ਗਲਾਸ ਲਿਆ, ਉਸ ਜੱਗ ਵਿੱਚ ਪਾਣੀ ਰੱਖ ਦਿੱਤਾ ਅਤੇ 1 ਗਲਾਸ। ਅਸੀਂ ਕਿਹਾ ਕਿ ਗਲਾਸ ਹੋਰ ਲਿਆ, ਉਹ 1 ਗਲਾਸ ਹੋਰ ਲੈ ਆਇਆ। ਸਾਨੂੰ 4 ਵਾਰੀ ਕਿਹਾ ਕਿ 5 ਗਲਾਸ ਪੂਰੇ ਕਰਨੇ ਪਏ। ਜਦ ਅਸੀਂ ਬੈਠੇ ਖਾਣਾ ਖਾ ਰਹੇ ਸਾਂ ਤਾਂ ਉਹ ਹੈਰਾਨ ਹੋਇਆ ਖੜ੍ਹਾ ਸੀ। ਮੁੜ ਮੁੜ ਕਹੀ ਜਾਏ 5 ਬੰਦੇ 5 ਗਲਾਸ। ਇੱਕ ਦਿਨ ਸਰਦਾਰਨੀ ਸਾਹਿਬਾਂ ਨੇ ਚਾਹ ਦਾ ਪਿਆਲਾ ਮੰਗਿਆ। ਜਦ ਚਾਹ ਬਣਾ ਕੇ ਲਈ ਆਉਂਦਾ ਸੀ ਤਾਂ ਉਹਨਾਂ ਪੁੱਛਿਆ, ਮੁਹੰਮਦ ਚੀਨੀ ਪਾਈ ਹੈ? ਉਹ ਫਟਾਫਟ ਘੁੱਟ ਭਰਿਆ ਪਿਆਲੇ 'ਚੋਂ ਅਤੇ ਕਿਹਾ, ਜੀ ਹਾਂ ਪਾਈ ਹੋਈ ਹੈ। ਮੈਂ ਵੇਖਿਆ ਕਿ ਦੇਸਫੁੱਲ ਸ਼ਹਿਰ ਤੋਂ ਤਹਿਰਾਨ ਤੱਕ ਜੋ ਬੱਸਾਂ ਚੱਲਦੀਆਂ ਹਨ ਸਾਨੂੰ 12 ਘੰਟਿਆਂ ਤੋਂ ਵੀ ਵੱਧ ਸਮਾਂ ਲੈਂਦੀਆਂ ਸਨ। ਸਾਰੀ ਬੱਸ ਵਿੱਚ ਪਾਣੀ ਪਿਆਉਣ ਲਈ 1 ਜੱਗ ਅਤੇ 1 ਗਲਾਸ ਹੁੰਦਾ ਸੀ। ਬਗੈਰ ਸਾਫ਼ ਕੀਤਿਆਂ ਔਰਤਾਂ ਮਰਦ ਬੁੱਢੇ ਬੱਚੇ 1 ਗਲਾਸ 'ਚ ਬਿਨਾਂ ਬਚਦਾ ਪਾਣੀ ਡੋਲਿਆਂ ਪੀ ਜਾਂਦੇ ਸਨ। ਆਮ ਪਾਰਟੀਆਂ 'ਤੇ ਵੀ ਇਹੋ ਹਾਲ ਸੀ, ਡੋਂਗਿਆਂ ਵਿੱਚੋਂ ਸਿੱਧੇ ਹੀ ਚਮਚੇ ਭਰ ਭਰ ਖਾਈ ਜਾਂਦੇ ਸਨ ਮਹਿਮਾਨ ਅਤੇ ਹਰ ਕੋਈ। ਸਾਨੂੰ ਥੋੜ੍ਹਾ ਫਾਇਦਾ ਇਹ ਸੀ ਕਿ ਤਵਾਰਫ ਕਰਕੇ ਸਾਨੂੰ ਪਹਿਲਾਂ ਖਾਣਾ ਲੈਣ ਲਈ ਕਿਹਾ ਜਾਂਦਾ ਸੀ। ਅਸੀਂ 1 ਵਾਰ ਆਪਣੀ ਪਲੇਟ 'ਚ ਜੋ ਖਾਣਾ ਪਾਉਣਾ ਹੁੰਦਾ ਸੀ ਪਾ ਲੈਂਦੇ ਸਾਂ, ਪਾਣੀ ਕਦੀ ਘੱਟ ਹੀ ਪੀਂਦੇ ਸਾਂ। ਖਾਣਾ ਪਕਾਉਂਦੀਆਂ ਇਰਾਨੀ ਔਰਤਾਂ ਵਿੱਚੋਂ ਹੀ ਸਵਾਦ ਅਤੇ ਲੂਣ ਮਿਰਚ ਵੇਖਣ ਲਈ ਉਹਨਾਂ ਹੀ ਚਮਚਿਆਂ ਕੜਛੀਆਂ ਨਾਲ ਖਾਈ ਜਾਂਦੀਆਂ ਸਨ। ਇਸ ਪੱਖੋਂ ਸਾਡੇ ਵਾਸਤੇ ਤਾਂ ਕਿਸੇ ਇਰਾਨੀ ਦੇ ਘਰ ਵਿੱਚ ਖਾਣਾ ਖਾਣ ਵਿੱਚ ਬੜੀ ਝਿਜਕ ਹੁੰਦੀ ਸੀ, ਲੇਕਿਨ ਸਦਾਚਾਰ ਵਜੋਂ
ਜਵਾਬ ਦੇਣਾ ਔਖਾ ਸੀ। ਹੌਲੀ ਹੌਲੀ ਸਾਡੇ ਦੋਸਤ ਮਿੱਤਰ ਸਾਡੀ ਦੁਵਿਧਾ ਨੂੰ ਸਮਝ ਗਏ ਅਤੇ ਪਿੱਛੋਂ ਆ ਕੇ ਸਾਡੇ ਵਾਸਤੇ ਇਸ ਪੱਖੋਂ ਕੋਈ ਮੁਸ਼ਕਿਲ ਪੇਸ਼ ਨਹੀਂ ਸੀ ਆਉਂਦੀ। ਦੂਜਾ ਪੱਖ ਵਿੱਦਿਆ ਦਾ ਸੀ। ਸਕੂਲਾਂ ਦੇ ਕਾਲਜਾਂ ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਦੀ ਉਸ ਸਮਾਜ ਵਿੱਚ ਬਹੁਤ ਕਦਰ ਸੀ। ਮੇਰਾ ਜਦ ਕਦੀ ਵੀ FAO ਉੱਤੇ ਵਿਸ਼ੇਸ਼ਗ ਜਾਂ ਸਲਾਹਕਾਰ ਦੇ ਤੌਰ 'ਤੇ ਤਾਰਫ ਕਰਵਾਇਆ ਜਾਂਦਾ ਸੀ ਤਾਂ ਜਿਵੇਂ ਆਮ ਸਵਾਗਤ ਹੁੰਦਾ ਕੀਤਾ ਜਾਂਦਾ ਸੀ। ਮਿਲ ਕੇ ਬੜੀ ਖੁਸ਼ੀ ਹੋਈ ਯਾਦ ਕਹਿ ਕੇ। ਪਰ ਜਦ ਇਸ ਤਰ੍ਹਾਂ ਤਾਰਫ ਕਰਵਾਇਆ ਜਾਂਦਾ ਸੀ ਕਿ ਯੂਨੀਵਰਸਿਟੀਆਂ ਦੇ ਵੱਡੇ ਪ੍ਰੋਫੈਸਰ ਉਸਤਾਦ ਦੇ ਬਜ਼ੁਰਗ ਹਨ ਤਾਂ ਬਹੁਤ ਹੀ ਤਪਾਕ ਅਤੇ ਇੱਜ਼ਤ ਨਾਲ ਸਵਾਗਤ ਹੁੰਦਾ ਸੀ। ਇਰਾਨੀ ਸਮਾਜ ਦੇ ਇਹ ਦੋ ਪੱਖ ਕਾਫੀ ਚੰਗੇ ਹਨ। ਇੱਕ ਨਾਲ ਭੇਦਭਾਵ ਨਿਕਲਦਾ ਹੈ ਅਤੇ ਊਚ ਨੀਚ ਖਤਮ ਹੁੰਦੀ ਹੈ ਅਤੇ ਦੂਜੇ ਨਾਲ ਪੜ੍ਹਿਆ ਲਿਖਿਆ ਉਸਤਾਦਾਂ ਬੁੱਧੀਜੀਵੀਆਂ ਦੀ ਕਦਰ ਕਰਕੇ ਸਮਾਜ ਵਿੱਚ ਸੂਖਮ ਬਿਰਤੀ ਬਣਦੀ ਹੈ। ਇਹਨਾਂ ਦੋਹਾਂ ਪੱਖਾਂ ਦੀ ਸਾਡੇ ਸਮਾਜ ਵਿੱਚ ਥੋੜ੍ਹਾ ਅਫਸਰੀ ਮਾਥੇ 'ਤੇ ਵੱਡਾ ਛੋਟਾ ਊਚ ਨੀਚ ਆਦਿ ਨੇ ਇਸ ਸਮਾਜ ਵਿੱਚ ਜੋ ਵੰਡੀਆਂ ਅਤੇ ਵਿਤਕਰੇ ਪਾਏ ਹੋਏ ਹਨ ਉਹ ਉੱਨਤੀ ਅਤੇ ਸਮਾਜ ਦੀਆਂ ਬੇੜੀਆਂ 'ਚ ਵੱਟੇ ਹਨ ਅਤੇ ਸਮਾਜ ਦੀ ਪ੍ਰਫੁੱਲਤਾ ਉੱਤੇ ਬੁਰਾ ਅਸਰ ਪਾਉਂਦੇ ਹਨ। ਵਿੱਦਿਆ ਅਤੇ ਵਿੱਦਿਆ ਦੇਣ ਵਾਲਿਆਂ ਦਾ ਸਤਿਕਾਰ ਨਾ ਕਰਕੇ ਨਿਰੇ ਪੈਸੇ 'ਤੇ ਸੱਤਾ ਦੀ ਪੂਜਾ ਦੇਸ਼ ਨੂੰ ਨਿਗਾਰ ਵੱਲ ਲਈ ਜਾ ਰਹੀ ਹੈ। ਇੱਕ ਉਸਤਾਦ ਨਾਲੋਂ ਇਸ ਸਮਾਜ ਵਿੱਚ ਸਫਾਈ ਦੀ ਇੱਜ਼ਤ ਜ਼ਿਆਦਾ ਜੋ ਡੰਡਾ ਫੇਰ ਸਕਦਾ ਹੈ। ਇੱਕ ਬਲੈਕ ਮਾਰਕੀਟੀ ਅਤੇ ਬੇਈਮਾਨ ਦੀ ਇੱਜ਼ਤ ਜ਼ਿਆਦਾ ਕਿਉਂਕਿ ਉਸ ਪਾਸ ਪੈਸਾ ਹੈ। ਇਹ ਸਮਾਜ ਦੇ ਵੱਧਦੇ ਨਿਗਾਰ ਦੀਆਂ ਪੱਕੀਆਂ ਨਿਸ਼ਾਨੀਆਂ ਹਨ। ਜ਼ਿੰਦਗੀ ਦੇ ਉਤਾਰ ਚੜ੍ਹਾਅ ਵਿੱਚ ਮਿਹਨਤ ਅਤੇ ਇਮਾਨਦਾਰੀ ਨਾਲ ਕੀਤਾ ਕੰਮ ਆਖਿਰਕਾਰ ਹਮੇਸ਼ਾ ਹੀ ਕਾਮਯਾਬੀ ਬਖਸ਼ਦਾ ਹੈ। ਕਈ ਵਾਰ ਆਰਜ਼ੀ ਤੌਰ 'ਤੇ ਮੁਸ਼ਕਲਾਂ ਵੀ ਖੜੀਆਂ ਹੋ ਜਾਂਦੀਆਂ ਨੇ। ਜਦ ਮੈਂ ਇਰਾਨ 'ਚ ਗਿਆ ਤਾਂ ਮੈਂ ਇਹ ਸੋਚ ਕੇ ਬਹੁਤ ਮਿਹਨਤ ਕੀ ਨਾਲ ਕੰਮ ਕੀਤਾ ਕਿ ਹੁਣ ਤੱਕ ਵਿਦਿਆਰਥੀਆਂ ਨੂੰ ਜੋ ਕੁਝ ਪੜ੍ਹਾਉਂਦਾ ਰਿਹਾ ਉਹਨੂੰ ਅਸਲੀ ਫਾਰਮਾਂ 'ਤੇ ਵਰਤ ਕੇ ਵੇਖਾਂ ਕਿ ਮੇਰੀ ਪਹੁੰਚ ਕਿੱਥੋਂ ਤੱਕ ਠੀਕ ਹੈ। ਇਸ ਲਗਾਤਾਰ ਅਤੇ ਮਿਹਨਤ ਨਾਲ ਕੰਮ ਕਰਨ ਦਾ ਨਤੀਜਾ ਇਹ ਸੀ ਕਿ ਇਰਾਨ ਦੀ ਸਾਰੀ ਖੇਤੀ ਵਜ਼ਾਰਤ ਵਿੱਚ ਬਹੁਤ ਪ੍ਰਤੀਤ ਬਣ ਗਈ। ਥੋੜ੍ਹੇ ਕਿਤੇ ਮੇਰੀ ਕੋਈ ਗੱਲ ਮੋੜੀ ਨਹੀਂ ਸੀ ਜਾਂਦੀ। ਹਰ ਫਾਈਲ ਮੇਰੇ ਲਈ ਖੁੱਲ੍ਹੀ ਹੁੰਦੀ ਸੀ ਅਤੇ ਕਈ ਗੁਪਤ ਮਸਲਿਆਂ 'ਤੇ ਵੀ ਮੇਰੀ ਸਲਾਹ ਲਈ ਜਾਂਦੀ ਸੀ। ਇੱਥੋਂ ਤੱਕ ਕਿ ਸ਼ਾਹ ਦੀ ਹਕੂਮਤ ਦੇ ਆਖਰੀ ਦਿਨਾਂ 'ਚ ਮੈਂ ਪਾਰਲੀਮੈਂਟ ਵਿੱਚ ਬੋਲਣ ਲਈ ਤਕਰੀਬਨ ਹਰ ਦੂਜੇ ਦਿਨ ਛੋਟੇ ਛੋਟੇ ਨੋਟ ਬਣਾ ਕੇ ਦਿੰਦਾ ਸਾਂ। ਮੇਰੇ ਇਹ ਅੱਛੇ ਤਾਲਕ ਲਈ ਗੋਰਿਆਂ ਦੇ ਦਿਲਾਂ 'ਚ ਖਟਕਦੇ ਸਨ ਅਤੇ UNDP ਦਾ ਨੁਮਾਇੰਦਾ ਮੈਨੂੰ ਸਿੱਧੇ ਤੌਰ 'ਤੇ ਕੱਟਦਾ ਸੀ। ਪਰ ਜਦ UN ਦੀਆਂ ਸਾਰੀਆਂ ਏਜੰਸੀਆਂ ਨੂੰ ਇਰਾਨ ਵਿੱਚੋਂ ਕੱਢ ਲਿਆ ਗਿਆ ਤਾਂ ਮੈਨੂੰ ਆਖਰੀ ਦਮ ਤੱਕ ਉੱਥੇ ਹੀ ਰੱਖਿਆ ਗਿਆ ਕਿ ਸ਼ਾਇਦ ਮੁੜ ਵਾਪਸ ਆਉਣ ਲਈ ਮੈਂ ਕੁਝ ਪੈਰ ਜਮਾਉਣ ਵਿੱਚ ਮਦਦ ਕਰ ਸਕਾਂ। ਜਦ ਮੈਨੂੰ ਤਹਿਰਾਨ ਵਿੱਚੋਂ ਕੱਢ ਲਿਆ ਗਿਆ ਤਾਂ ਤਕਰੀਬਨ 2 ਮਹੀਨੇ ਮੈਨੂੰ ਰੋਮ ਵਿੱਚ ਉਂਝ ਹੀ ਰੱਖ ਛੱਡਿਆ ਤਾਂ ਕਿ ਜਦ ਵਾਪਸ ਜਾਣਾ ਹੋਵੇ ਤਾਂ ਪਹਿਲਾਂ ਮੈਨੂੰ ਭੇਜਿਆ ਜਾਏ। ਇਹਦਾ ਨਤੀਜਾ ਇਹ ਹੋਇਆ ਕਿ ਬਾਕੀ ਦੇ ਵਿਸ਼ੇਸ਼ਗ ਤਾਂ ਇੱਧਰ ਉੱਧਰ ਹੋਰਨਾਂ ਪ੍ਰੋਜੈਕਟਾਂ ਅਤੇ ਵੱਖ ਵੱਖ ਮੁਲਕਾਂ 'ਚ ਨਵੀਆਂ ਅਸਾਮੀਆਂ 'ਤੇ ਨਿਯੁਕਤ ਕਰ ਦਿੱਤੇ ਅਤੇ ਮੈਨੂੰ ਉਂਝ ਹੀ ਹੈੱਡਕੁਆਟਰ ਤੋਂ ਤਨਖਾਹ ਦੇ ਕੇ ਰੋਮ ਹੀ ਰੱਖ ਛੱਡਿਆ। ਜਦ ਤੱਕ ਇਹ ਸਾਫ਼ ਹੋ ਗਿਆ ਕਿ ਹਾਲੇ ਇਰਾਨ ਦੇ ਹਾਲਾਤ ਵਾਪਸ ਜਾਣ ਵਾਲੇ ਨਹੀਂ ਅਤੇ ਮੈਨੂੰ ਕਿਸੇ ਤਰ੍ਹਾਂ ਵੀ ਸਹਿਯੋਗ ਕਰਨ ਨੂੰ ਤਿਆਰ ਨਹੀਂ, ਉਦੋਂ ਤੱਕ ਸਾਰੀਆਂ ਖਾਲੀ ਅਸਾਮੀਆਂ ਭਰ ਚੁੱਕੀਆਂ ਸੀ। ਮੇਰੇ ਵਾਸਤੇ ਕੋਈ ਥਾਂ ਹੀ ਨਾ ਰਹੀ। ਆਖਿਰ ਮੈਨੂੰ 1 ਮਹੀਨੇ ਦੀ ਕੰਸਲਟੈਂਸੀ 'ਤੇ ਬੈਰੂਤ ਵਿੱਚ ਭੇਜ ਦਿੱਤਾ। ਇੱਥੇ FAO ਅਤੇ ਇਕਨੋਮਿਕ ਕਮਿਸ਼ਨ ਫੋਰ ਵੈਸਟ ਏਸ਼ੀਆ ਦਾ ਸਾਂਝਾ ਦਫ਼ਤਰ ਸੀ। ਇੱਥੇ ਇੱਕ ਇਰਾਕੀ ਅਫਸਰ ਇੰਚਾਰਜ ਸੀ, ਉਸ ਨਾਲ ਮੇਰੀ ਕਾਫ਼ੀ ਮੀਜ਼ਾ ਮਿਲੀ। ਇੱਥੇ ਜਦ ਮੈਂ ਮੱਧ ਏਸ਼ੀਆ ਦੇ 9 ਦੇਸ਼ਾਂ ਦੀਆਂ ਵਿਕਾਸ ਯੋਜਨਾਵਾਂ ਦਾ ਵਿਸ਼ਲੇਸ਼ਣ ਕੀਤਾ ਤਾਂ ਸਾਰੀਆਂ UN ਏਜੰਸੀਆਂ ਦੇ ਬਹੁਤ ਪਸੰਦ ਆਇਆ। ਨਤੀਜੇ ਵਜੋਂ ਇੱਥੇ ਮੈਨੂੰ 1 ਸਾਲ ਦੀ ਸਲਾਹਕਾਰ ਦੇ ਤੌਰ 'ਤੇ ਨਿਯੁਕਤੀ ਮਿਲ ਗਈ। ਮੇਰੇ UN ਨੌਕਰੀ ਦੇ 5 ਸਾਲ 10 ਮਹੀਨਿਆਂ ਨਾਲ ਹੀ ਪੂਰੇ ਹੋ ਜਾਂਦੇ ਸਨ ਅਤੇ ਮੈਂ ਪੈਨਸ਼ਨ ਦਾ ਹੱਕਦਾਰ ਹੋ ਜਾਂਦਾ ਸੀ। ਲੈਬਨਾਨ ਵਿੱਚ ਉਸ ਵਕਤ ਬਹੁਤ ਗੜਬੜ ਸੀ। ਫਲਸਤੀਨੀਆਂ ਨੇ ਅੰਦਰੂਨੀ ਤੌਰ 'ਤੇ ਅਮਨ ਚੈਨ ਵਿਗਾੜ ਰੱਖਿਆ ਸੀ। ਅੱਧਾ ਪਾਸਾ ਬੈਰੂਤ ਦੇ ਅਰਬਾਂ ਦੇ ਰਾਜ ਪ੍ਰਬੰਧ ਵਿੱਚ ਅਤੇ ਅੱਧਾ ਈਸਾਈਆਂ ਦੇ ਰਾਜ ਪ੍ਰਬੰਧ ਵਿੱਚ ਸੀ। ਇੱਥੇ ਮਜ਼ਹਬ ਦਾ ਕੋਈ ਝਗੜਾ ਨਹੀਂ ਸੀ ਜਿਵੇਂ ਕਿ ਆਮ ਲੋਕ ਸਮਝਦੇ ਸਨ। ਇੱਧਰ ਅਰਬਾਂ ਵਾਲੇ ਪਾਸੇ ਜਿੱਥੇ ਮੈਂ ਰਹਿੰਦਾ ਸੀ ਮਸਜਿਦਾਂ ਗਿਰਜੇ ਨਾਲ ਸਨ, ਕੋਈ ਗੜਬੜ ਨਹੀਂ ਸੀ। ਝਗੜਾ ਤਾਂ ਅਰਬਾਂ ਅਤੇ ਗੈਰ ਅਰਬਾਂ ਇਜ਼ਰਾਈਲੀਆਂ ਦਾ ਸੀ। ਅਸਲ ਵਿੱਚ ਇਸ ਸ਼ਹਿਰ 'ਚ ਪਤਾ ਨਹੀਂ ਕਦੋਂ ਕਿਸ ਕਾਰਨ ਫੱਟ ਗੋਲੀ ਚੱਲ ਜਾਂਦੀ ਸੀ, ਬੰਦੇ ਵੀ ਮਾਰੇ ਜਾਂਦੇ ਸਨ। ਪਰ ਥੋੜ੍ਹੀ ਦੇਰ ਮਗਰੋਂ ਹੀ ਅਮਨ ਚੈਨ 'ਤੇ ਕੋਈ ਪਤਾ ਹੀ ਨਹੀਂ ਸੀ ਲੱਗਦਾ ਕਿ ਕੋਈ ਗੜਬੜ ਹੋਈ ਹੋਵੇ। ਇੱਕ ਵਾਰ ਮੈਂ ਬਾਜ਼ਾਰ 'ਚ ਸਾਂ, ਮਸ਼ਹੂਰ ਹਮਰਾ ਬਾਜ਼ਾਰ ਵਿੱਚ, ਕਿ ਅਚਾਨਕ ਆਹਮਣੇ ਸਾਹਮਣੇ ਗੋਲੀ ਚੱਲਣੀ ਸ਼ੁਰੂ ਹੋ ਗਈ। ਮੈਂ ਮਸਾਂ ਗਲੀਆਂ ਵਿੱਚ ਦੀ ਲੁਕ ਲੁਕਾ ਕੇ ਜਾਨ ਬਚਾ ਕੇ ਘਰ ਪੁੱਜਾ। ਮੇਰਾ ਅਪਾਰਟਮੈਂਟ 4th ਮੰਜ਼ਿਲ 'ਤੇ ਸੀ। ਇੱਕ ਰਾਤ ਕਾਫੀ ਗੋਲਾਬਾਰੀ ਅਤੇ ਬੰਦੂਕਾਂ ਚੱਲਣੀਆਂ ਸ਼ੁਰੂ ਹੋ ਗਈਆਂ। ਜੇ ਕੋਈ ਗੋਲੀ ਸ਼ੀਸ਼ਿਆਂ ਵਿੱਚ ਵੱਜ ਜਾਂਦੀ ਤਾਂ ਬੰਬ ਨਾਲ ਵੀ ਖਤਰਨਾਕ ਹੋਣੀ ਸੀ। ਕੁਦਰਤੀ ਸ਼ੀਸ਼ਿਆਂ ਅੱਗੇ ਪਰਦੇ ਵੀ ਨਹੀਂ ਸਨ ਕੀਤੇ ਹੋਏ।
ਇਹ ਵੀ ਸਿਆਣਪ ਨਹੀਂ ਸੀ ਕਿ ਉੱਠ ਕੇ ਪਰਦੇ ਕਰਨੇ ਸ਼ੁਰੂ ਕਰ ਦਿੰਦਾ ਕਿਉਂਕਿ ਗੋਲੀ ਵੱਜ ਸਕਦੀ ਸੀ। ਆਖਰ ਮੈਂ ਤੇ ਸਰਦਾਰਨੀ ਸਾਹਿਬ ਅਸੀਂ ਪਲੰਘਾਂ ਦੇ ਥੱਲੇ ਲੇਟੇ ਰਹੇ ਕੋਈ 2 ਘੰਟੇ। ਸਵੇਰੇ ਉੱਠ ਕੇ ਜਦ ਵੇਖਿਆ ਤਾਂ ਬਾਜ਼ਾਰ ਉਸੇ ਤਰ੍ਹਾਂ ਖੁੱਲ੍ਹਾ ਸੀ, ਆਵਾਜਾਈ ਵੀ ਪੂਰੀ ਸੀ, ਰਾਤ ਦੀ ਗੋਲਾਬਾਰੀ ਦਾ ਕੋਈ ਨਿਸ਼ਾਨ ਤੱਕ ਵੀ ਨਹੀਂ ਸੀ। ਜਦ ਮੈਂ ਸਵੇਰੇ ਦਫ਼ਤਰ ਆ ਕੇ ਘਟਨਾ ਆਪਣੀ ਸੈਕਟਰੀ ਨੂੰ ਸੁਣਾਈ ਤਾਂ ਕਹਿਣ ਲੱਗੀ, ਡਾਕਟਰ ਜਾ ਲੈ ਕਿਹੜੀਆਂ ਗੋਲੀਆਂ 'ਚੋਂ ਗੋਲੀਆਂ ਨੇ, ਐਵੇਂ ਛੋਟੀਆਂ ਛੋਟੀਆਂ ਗੋਲੀਆਂ ਨੇ, ਤੁਸੀਂ ਅਸਲੀ ਵੱਡੇ ਗੋਲੇ ਚੱਲਦੇ ਨਹੀਂ ਵੇਖੇ। ਮੈਂ ਕਿਹਾ ਕਿ ਗੋਲੀ ਤਾਂ ਗੋਲੀ ਹੈ, ਛੋਟੀ ਹੋਵੇ ਜਾਂ ਵੱਡੀ ਹੋਵੇ, ਲੱਗ ਗਈ ਤਾਂ ਬੰਦਾ ਪਾਰ ਹੋ ਜਾਂਦਾ। ਮਤਲਬ ਲੋਕ ਗੋਲੀ ਚੱਲਣ ਤੋਂ ਕਾਫੀ ਬੇਖੌਫ ਹੋ ਚੁੱਕੇ ਸਨ। ਇੱਕ ਦਿਨ ਅਸੀਂ UNA ਦੇ ਦਫ਼ਤਰ 'ਚ ਖੜ੍ਹੇ ਸਾਂ ਕਿ ਸਾਹਮਣੇ ਤੋਪਾਂ ਚੱਲਣੀਆਂ ਸ਼ੁਰੂ ਹੋ ਗਈਆਂ। ਗੱਲ ਇਹ ਹੋਈ ਕਿ ਆਹਮੋ ਸਾਹਮਣੇ ਸੜਕ ਦੇ ਇੱਕ ਪਾਸੇ ਸੀਰੀਆ ਦੀ ਫੌਜ ਦਾ ਕੈਂਪ ਸੀ ਅਤੇ ਦੂਜੇ ਪਾਸੇ ਫਲਸਤੀਨੀਆਂ ਦਾ। ਇੱਕ ਕਾਲੀ 'ਚ ਜਾਂਦੀ ਏਅਰ ਹੋਸਟਸ ਜੋ ਹਵਾਈ ਅੱਡੇ ਨੂੰ ਜਾ ਰਹੀ ਸੀ ਤੋਂ ਇੱਕ ਫਲਸਤੀਨੀ ਮੁੰਡੇ ਨੂੰ ਮਾੜੀ ਜਿਹੀ ਕਾਰ ਵੱਜ ਗਈ। ਮੁੰਡਾ ਡਿੱਗ ਪਿਆ ਪਰ ਛੇਤੀ ਉੱਠ ਖੜੋਤਾ। ਫਲਸਤੀਨੀਆਂ ਨੇ ਸਮਝਿਆ ਕਿ ਮੁੰਡਾ ਮਾਰ ਸੁੱਟਿਆ। ਉਹਨਾਂ ਪਿਸਤੌਲਾਂ ਬੰਦੂਕਾਂ ਨਾਲ ਕਾਰ ਮਗਰ ਗੋਲੀਆਂ ਚਲਾਈਆਂ। ਕਾਰ ਤਾਂ ਬਚ ਕੇ ਨਿਕਲ ਗਈ, ਕੁਝ ਗੋਲੀਆਂ ਸਾਰੀਆਂ ਦੀਆਂ ਫੌਜਾਂ ਦੇ ਕੈਂਪ ਵਿੱਚ ਜਾ ਵੱਜੀਆਂ। ਉਹਨਾਂ ਆਪਣੀਆਂ ਤੋਪਾਂ ਦਾਗ ਦਿੱਤੀਆਂ, 2-3 ਕਾਰਾਂ ਵੀ ਉੱਡ ਗਈਆਂ, ਕੁਝ ਬੰਦੇ ਵੀ ਮਰੇ, ਪਰ 2-4 ਘੰਟਿਆਂ ਵਿੱਚੋਂ ਆਵਾਜਾਈ ਉਸੇ ਤਰ੍ਹਾਂ ਹੋ ਗਈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉਸੇ ਸ਼ਾਮ ਜਦ ਅਸੀਂ ਘਰ ਪਰਤ ਰਹੇ ਸਾਂ ਤਾਂ ਰਸਤੇ 'ਚ ਟ੍ਰੈਫਿਕ ਜਾਮ ਹੋ ਗਿਆ। 4 ਲਾਈਨਾਂ ਇਸ ਪਾਸੇ, 4 ਉਸ ਪਾਸੇ ਰਸਤਾ ਰੁਕ ਗਿਆ। ਇੰਨੇ ਵਿੱਚ ਹੀ ਆਪਣੇ ਸਾਹਮਣੇ ਪਿਸਤੌਲਾਂ ਨਾਲ ਗੋਲੀਆਂ ਚੱਲਣ ਲੱਗ ਪਈਆਂ। ਅਸੀਂ ਥੋੜ੍ਹੀ ਦੇਰ ਤਾਂ ਸਿਰ ਨੀਵੇਂ ਕਰ ਸੀਟਾਂ 'ਚ ਲੁਕੇ ਰਹੇ, ਪਰ ਛੇਤੀ ਮੇਰੇ ਉਸ ਇਰਾਕੀ ਅਫਸਰ ਦੋਸਤ ਨੇ ਕਾਰ ਇੱਕ ਪਾਸੇ ਗਲੀ ਵਿੱਚ ਕੱਢ ਲਈ। 50 ਗਜ਼ ਹੀ ਜਾ ਕੇ ਪਤਾ ਲੱਗਾ ਕਿ ਇਹ ਤਾਂ ਫਲਸਤੀਨੀਆਂ ਦਾ ਕੈਂਪ ਸੀ। ਉਹਨੇ ਇਸ ਗੋਲੀਆਂ ਨਾਲ ਗ੍ਰੱਸੀ ਹੋਈ ਸੜਕ ਨੂੰ ਹੀ ਇਸ ਕੈਂਪ ਨਾਲੋਂ ਘੱਟ ਖਤਰਨਾਕ ਸਮਝਿਆ ਅਤੇ ਮੁੜ ਅਸੀਂ ਉਸੇ ਭੀੜ 'ਚ ਆ ਗਏ। ਮਸਾਂ 1.5 ਘੰਟੇ ਪਿੱਛੋਂ ਸੜਕ ਖੁੱਲ੍ਹੀ ਅਤੇ ਜਾਨ ਬਚੀ ਸੋ ਲਾਖੋਂ ਪਾਏ। ਇੱਥੇ ਪਿਸਤੌਲ ਬੰਦੂਕ ਤਾਂ ਇੰਝ ਚੱਲਦੀ ਸੀ ਜਿਵੇਂ ਬੱਚੇ ਖਿਡੌਣਿਆਂ ਨਾਲ ਖੇਡਦੇ ਹੋਣ। ਜਦ ਕਦੀ ਵੀ ਇਜ਼ਰਾਈਲ ਦੇ ਤੇਜ਼ ਜਹਾਜ਼ ਬੰਬ ਸੁੱਟਣ ਜਾਂ ਸਰਵੇਖਣ ਲਈ ਬੈਰੂਤ ਉੱਤੇ ਆਉਂਦੇ ਸਨ, ਸੀਰੀਆ ਦੀਆਂ ਫੌਜੀ ਤੋਪਾਂ ਤਾਂ ਚੱਲਦੀਆਂ ਹੀ ਸਨ। ਫਲਸਤੀਨੀ ਮੁੰਡੇ ਪਿਸਤੌਲ ਕੱਢ ਕੇ ਉੱਪਰ ਨੂੰ ਗੋਲੀਆਂ ਚਲਾਉਂਦੇ ਸਨ। ਇਹ ਪਤਾ ਸੀ ਕਿ ਇਹਨਾਂ ਗੋਲੀਆਂ ਦੀ ਕੋਈ ਤੁੱਕ ਨਹੀਂ, ਫਿਰ ਵੀ ਜਿਵੇਂ ਗੁੱਸਾ ਹੀ ਕੱਢਣਾ ਹੁੰਦਾ ਸੀ। ਬੇਸ਼ੁਮਾਰ ਗੋਲੀਆਂ ਚੱਲਦੀਆਂ ਸਨ, ਇਹ ਰੋਜ਼ਾਨਾ ਦੀ ਖੇਡ ਜੀ ਬਣੀ ਹੋਈ ਸੀ। ਇੰਨੀ ਬਦਅਮਨੀ ਵਿੱਚ ਵੀ ਬੈਰੂਤ ਦਾ ਬਾਜ਼ਾਰੀ ਕਾਰੋਬਾਰ ਚੱਲਦਾ ਸੀ। ਲੜਾਈ ਦੀਆਂ ਨਿਸ਼ਾਨੀਆਂ ਤਾਂ ਤਬਾਹ ਹੋਏ 5-17 ਹੋਟਲ, ਸੜੇ ਹੋਏ ਟੈਂਕ ਅਤੇ ਕਾਰਾਂ ਅਤੇ ਗੋਲੀਆਂ ਨਾਲ ਪਰੂਨੀਆਂ ਹੋਈਆਂ ਕੰਧਾਂ ਹਰ ਵੇਲੇ ਦਿਖਾਈ ਦਿੰਦੀਆਂ ਸਨ। ਪਰ ਕੰਮਕਾਰ ਸਾਰਾ ਆਮ ਵਾਂਗੂ ਹੀ ਸੀ। ਸੁਨਿਆਰਾਂ ਦੇ ਬੜੇ ਬੜੇ ਸ਼ੋਰੂਮ ਉਸੇ ਤਰ੍ਹਾਂ ਖੁੱਲ੍ਹਦੇ ਸਨ। ਸਬਜ਼ੀਆਂ ਅਤੇ ਫਲ ਮੈਂ ਸਭ ਤੋਂ ਵਧੀਆ ਇੱਥੇ ਵੇਖੇ ਜੋ ਆਮ ਬਹੁਤਾਤ ਵਿੱਚ ਅਤੇ ਬਹੁਤ ਸਸਤੇ ਸਨ। ਦੁਨੀਆ ਦੀ ਖੂਬਸੂਰਤ ਤੋਂ ਖੂਬਸੂਰਤ ਫੈਸ਼ਨ ਕਰੀ ਕੁੜੀਆਂ ਔਰਤਾਂ ਬਾਜ਼ਾਰਾਂ 'ਚ ਬੇਧੜਕ ਫਿਰਦੀਆਂ ਸਨ। ਬੜੀ ਦੇਰ ਸ਼ਾਮਾਂ ਤੱਕ ਕੋਈ ਅੱਖ ਭਰ ਕੇ ਨਹੀਂ ਸੀ ਤੱਕਦਾ ਅਤੇ ਕੋਈ ਗੁਸਤਾਖੀ ਨਹੀਂ ਸੀ ਕਰਦਾ। ਇਹ ਉਸ ਥਾਂ ਦੀਆਂ ਕਦਰਾਂ ਕੀਮਤਾਂ ਸਨ ਜੋ ਕਿਸੇ ਸਰਕਾਰ ਦੇ ਨਾ ਹੁੰਦਿਆਂ ਵੀ ਉਸੇ ਤਰ੍ਹਾਂ ਕਾਇਮ ਸਨ। ਮੈਂ ਸੋਚਦਾ ਕਿ ਜੇ ਕਿਤੇ ਰੱਬ ਨਾ ਕਰੇ ਸਾਡੇ ਦੇਸ਼ 'ਚ ਇਹੋ ਜਿਹੀ ਹਾਲਤ ਹੋ ਜਾਏ ਤਾਂ ਇੱਥੇ ਤਾਂ ਕੋਈ ਧਰਮ ਇਮਾਨ ਹੀ ਨਾ ਰਹੇ। ਉੱਥੇ ਹਾਲਾਂਕਿ ਸਿਆਸੀ ਤੌਰ 'ਤੇ ਮੁਲਕ ਕਮਜ਼ੋਰ ਸੀ, ਲੇਕਿਨ ਸਮਾਜਿਕ ਕਦਰਾਂ ਕੀਮਤਾਂ ਦੀ ਜਕੜ ਉਸੇ ਤਰ੍ਹਾਂ ਕਾਇਮ ਸੀ। ਇਸੇ ਕਰਕੇ ਆਰਥਿਕ ਢਾਂਚਾ ਵੀ ਕਾਫੀ ਹੱਦ ਤੱਕ ਕੰਮ ਕਰ ਰਿਹਾ ਸੀ। ਇਹ ਸਿਨਮੇ ਕਲੱਬਾਂ ਦੇ ਕਾਰੋਬਾਰ ਸੁਰੱਖਿਆ ਗਰੁੱਪਾਂ ਦੇ ਆਸਰੇ ਚੱਲਦਾ ਸੀ। ਇਹ ਸਾਰੇ ਆਪੋ ਆਪਣੇ ਗਰੁੱਪ ਨੂੰ ਪੈਸੇ ਦਿੰਦੇ ਸਨ ਅਤੇ ਆਪਣਾ ਬਿਜ਼ਨਸ ਆਰਾਮ ਨਾਲ ਚਲਾਉਂਦੇ ਸਨ। ਸਰਕਾਰ ਦੀ ਥਾਂ ਇਹਨਾਂ ਸੁਰੱਖਿਆ ਗਰੁੱਪਾਂ ਨੇ ਲੈ ਰੱਖੀ ਸੀ ਅਤੇ ਆਪੋ ਆਪਣੇ ਇਲਾਕੇ 'ਚ ਅਮਨ ਚੈਨ ਦੀ ਜ਼ਿੰਮੇਵਾਰੀ ਲਈ ਹੋਈ ਸੀ। ਉਸ ਵਕਤ ਅੱਧੇ ਅਰਥਾਂ ਵਾਲੇ ਬੈਰੂਤ ਵਿੱਚ ਤਕਰੀਬਨ ਇਹੋ ਜਿਹੇ 30 ਗਰੁੱਪ ਸਨ। ਇਹ ਆਪੋ ਉਸ ਵਕਤ ਅੱਧੇ ਅਰਬਾਂ ਵਾਲੇ ਬੈਰੂਤ ਵਿੱਚ ਤਕਰੀਬਨ ਇਹੋ ਜਿਹੇ 30 ਗਰੁੱਪ ਸਨ। ਇਹ ਆਪੋ ਵਿੱਚ ਕਾਫੀ ਝੜਪਾਂ ਕਰਦੇ ਸਨ। ਇਹੋ ਜਿਹੇ ਹਾਲਾਤ ਵਿੱਚ ਕਿਤੇ ਬਾਹਰ ਫਿਰਨ ਤੁਰਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਸਿਰਫ ਇੱਕ ਵਾਰ ਮੈਂ ਬਾਹਰ ਪੇਂਡੂ ਇਲਾਕੇ 'ਚ ਆਪਣੇ ਇੱਕ ਦੋਸਤ KB ਸਿੰਘ ਦੀ ਕਾਰ 'ਤੇ ਗਿਆ ਸੀ। ਮੈਂ ਸਮਝਦਾ ਅਸੀਂ ਕਾਫੀ ਖਤਰਾ ਸਹੇੜਿਆ ਸੀ, ਪਰ ਜੇ ਨਾ ਜਾਂਦੇ ਤਾਂ ਮੈਨੂੰ ਸਦਾ ਅਫਸੋਸ ਰਹਿਣਾ ਸੀ ਕਿ ਇੰਨੀ ਦੇਰ ਬੈਰੂਤ ਵਿੱਚ ਇੰਨੇ ਖਤਰੇ 'ਚ ਰਹਿ ਕੇ ਵੀ ਮੈਂ ਲੈਬਨਾਨ ਦਾ ਇਲਾਕਾ ਨਾ ਵੇਖਿਆ। ਸਮਗਲਿੰਗ ਇਸ ਸ਼ਹਿਰ ਦੀ ਆਰਥਿਕਤਾ ਦਾ ਇੱਕ ਬਹੁਤ ਵੱਡਾ ਹਿੱਸਾ ਸੀ। ਜਹਾਜ਼ਾਂ ਦੇ ਜਹਾਜ਼ ਹੀ ਮੈਡੀਟੇਰੀਅਨ ਸਮੁੰਦਰ 'ਚੋਂ ਅਗਵਾ ਕਰਕੇ ਇਹ ਉੱਤਰ ਵਾਲੇ ਪਾਸੇ ਬੰਦਰਗਾਹ 'ਚ ਲਾ ਦਿੰਦੇ ਸਨ। ਹਰ ਤਰ੍ਹਾਂ ਦਾ ਮਾਲ ਇੱਥੇ ਬੜਾ ਹੀ ਵਧੀਆ ਅਤੇ ਸਾਫ਼ ਸੁਥਰਾ ਆਮ ਖੋਖਿਆਂ ਵਿੱਚ ਅਤੇ ਸੜਕਾਂ ਦੇ ਕੰਢਿਆਂ 'ਤੇ ਵਿਕਦਾ ਸੀ। ਕੱਪੜੇ, ਬਿਜਲੀ ਅਤੇ ਇਲੈਕਟ੍ਰੋਨਿਕਸ ਦਾ ਸਮਾਨ ਬਹੁਤ ਹੀ ਸਸਤਾ ਅਤੇ ਵਧੀਆ ਸੀ। ਇਹ ਸਾਰਾ ਮਾਲ ਲੁੱਟਦਾ ਹੀ ਸੀ। ਸੜਕਾਂ ਦੇ ਕੰਢਿਆਂ 'ਤੇ ਆਮ ਵਧੀਆ ਤੋਂ ਵਧੀਆ ਵਿਸਕੀ, ਹਰ ਕਿਸਮ ਦੀਆਂ ਦੇ ਅਤੇ ਸਿਗਰਟ, ਸਾਰੇ ਜਹਾਨ ਦੀਆਂ ਚੋਟੀ ਦੀਆਂ ਕੁਆਲਿਟੀਆਂ
ਦੀਆਂ ਇੰਜ ਵੇਖਦੀਆਂ ਸਨ ਜਿਵੇਂ ਸਾਡੇ ਰੇੜੀ 'ਚ ਛੋਲੇ ਮੂੰਗਫਲੀ ਵੇਚਦੇ ਨੇ। ਇੱਥੇ ਰਹਿ ਕੇ ਲਿਖਣ ਪੜ੍ਹਨ ਤੋਂ ਸਿਵਾਏ ਹੋਰ ਕੋਈ ਕੰਮ ਹੀ ਨਹੀਂ ਸੀ। ਬਾਹਰ ਕਿਤੇ ਜਾ ਨਹੀਂ ਸੀ ਸਕਦੇ, ਬਸ ਘਰੋਂ ਦਫ਼ਤਰ, ਦਫ਼ਤਰੋਂ ਘਰ। ਇਹਨਾਂ ਦਿਨਾਂ 'ਚ ਮੈਂ ਕਾਫੀ ਕੰਮ ਕੀਤਾ। ਇੱਕ ਵੱਡੀ ਕਿਤਾਬ ਇਰੀਗੇਸ਼ਨ ਐਂਡ ਇਕਨੋਮਿਕ ਡਿਵੈਲਪਮੈਂਟ ਮੈਂ ਐਡਿਟ ਕੀਤੀ। ਇਹ 1200 ਸਫ਼ੇ ਦੀ ਕਿਤਾਬ ਜੋ ਯੂਨਾਈਟਿਡ ਨੈਸ਼ਨਲ ਨੇਸ਼ਨਸ ਨਿਊਯਾਰਕ ਅਤੇ FAO ਨੇ ਪਬਲਿਸ਼ ਕੀਤੀ, ਪਰ ਗਾਮਨ ਪ੍ਰੈਸ ਲੰਡਨ ਨੇ ਛਾਪੀ। ਇਹ ਕਿਤਾਬ ਕਾਫੀ ਸਲਾਹੀ ਗਈ। ਇਸ ਤੋਂ ਇਲਾਵਾ ਮੈਂ ਖੋਜ ਦੇ ਆਧਾਰ 'ਤੇ 4 ਰਿਪੋਰਟਾਂ ਲਿਖੀਆਂ। ਮੇਰੀ ਨਿਯੁਕਤੀ ਤਾਂ ਦਸੰਬਰ ਅਖੀਰ ਤੱਕ ਸੀ, ਪਰ ਮੇਰੇ 5 ਸਾਲ ਅਕਤੂਬਰ 'ਚ ਮੁਕੰਮਲ ਹੋ ਗਏ, ਜਿਸ ਨਾਲ ਮੈਂ 60 ਸਾਲ ਦੀ ਉਮਰ ਵਿੱਚ UN ਦੀ ਪੈਨਸ਼ਨ ਦਾ ਅਧਿਕਾਰੀ ਹੋ ਗਿਆ। ਮੈਨੂੰ ਰੈਗੂਲਰ ਅਸਾਮੀ 'ਤੇ ਨਿਯੁਕਤ ਕਰਨ ਦੀ ਪੇਸ਼ਕਸ਼ ਵੀ ਕੀਤੀ ਗਈ, ਪਰ ਮੈਂ 15 ਨਵੰਬਰ ਤੱਕ ਹੀ ਸਰਵਿਸ ਕਰਨੀ ਚਾਹੀ। 15 ਦਿਨ ਇਸ ਕਰਕੇ ਫਾਲਤੂ ਨੌਕਰੀ ਕੀਤੀ ਕਿ ਕਿਤੇ ਕਿਸੇ ਗਿਣਤੀ ਵਿੱਚ ਸਰਵਿਸ 5 ਸਾਲ ਤੋਂ ਘੱਟ ਨਾ ਰਹਿ ਜਾਏ। ਮੈਂ ਬੜੇ ਧੰਨਵਾਦ ਸਹਿਤ ਉਸ ਇਰਾਕੀ ਅਫਸਰ ਦੋਸਤ ਤੋਂ ਵਿਦਾ ਲੈ ਕੇ ਨਵੰਬਰ 'ਚ ਰੋਮ ਆ ਗਿਆ ਅਤੇ ਆਪਣੇ ਕਾਗਜ਼ਾਤ ਪੂਰੇ ਕਰ 15 ਨਵੰਬਰ ਨੂੰ ਵਾਪਸ ਲੁਧਿਆਣੇ PAU ਯੂਨੀਵਰਸਿਟੀ 'ਚ ਹਾਜ਼ਰ ਹੋ ਗਿਆ। ਭਾਵੇਂ ਕਿ ਹਾਲੇ ਮੇਰੀ ਛੁੱਟੀ 1.5 ਮਹੀਨਾ ਬਾਕੀ ਸੀ, ਇਸ ਤੋਂ 1.5 ਸਾਲ ਪਹਿਲਾਂ ਮੈਂ ਉਦੋਂ ਹਾਲੇ ਈਰਾਨ ਵਿੱਚ ਹੀ ਸਾਂ ਕਿ ਮੈਨੂੰ ਵਿਸ਼ਵ ਬੈਂਕ ਵਾਸ਼ਿੰਗਟਨ ਵਿੱਚ ਇੱਕ ਅਸਾਮੀ ਦੀ ਪੇਸ਼ਕਸ਼ ਹੋਈ। ਮੈਂ ਗਿਆ ਵੀ, ਪਰ ਇਸ ਅਸਾਮੀ ਨੂੰ ਇਸ ਕਰਕੇ ਕਬੂਲ ਨਾ ਕੀਤਾ ਕਿ ਮੈਂ ਸਿਰਫ 5 ਸਾਲ ਹੀ UN ਸਿਸਟਮ ਵਿੱਚ ਪੂਰੇ ਕਰਨੇ ਸਨ। ਕੋਈ ਖਾਸ ਫਾਇਦਾ ਨਹੀਂ ਸੀ ਐਵੇਂ ਇੱਕ ਸੰਸਥਾ ਤੋਂ ਦੂਜੀ 'ਚ ਜਾਣ ਦਾ। ਮੈਂ ਬੜੇ ਆਰਾਮ ਅਤੇ ਕਾਮਯਾਬੀ ਨਾਲ ਈਰਾਨ 'ਚ ਕੰਮ ਕਰ ਰਿਹਾ ਸੀ। ਕੋਈ ਤੁੱਕ ਨਹੀਂ ਸੀ ਬਣਦੀ ਉੱਥੋਂ ਛੱਡ ਵਾਸ਼ਿੰਗਟਨ 'ਚ ਆਉਣ ਦੀ, ਜਦਕਿ ਸਰਵਿਸ ਸਿਰਫ 1.5 ਸਾਲ ਹੀ ਹੋਰ ਕਰਨੀ ਸੀ। ਪਰ ਪਤਾ ਨਹੀਂ ਸੀ ਕਿ ਛੇਤੀ ਉੱਥੋਂ ਜੜ੍ਹਾਂ ਪੁੱਟੀਆਂ ਜਾਣੀਆਂ ਸਨ ਅਤੇ 5 ਸਾਲ ਪੂਰੇ ਕਰਨ 'ਚ ਇੰਨੀਆਂ ਮੁਸ਼ਕਲਾਂ ਪੇਸ਼ ਆਉਣੀਆਂ ਸਨ। ਜੇ ਪਤਾ ਹੁੰਦਾ ਜਾਂ ਥੋੜ੍ਹੀ ਬਹੁਤ ਹੀ ਵੀ ਭਿਣਕ ਪੈਂਦੀ ਤਾਂ ਮੈਂ ਵਿਸ਼ਵ ਬੈਂਕ 'ਚ ਆ ਜਾਣਾ ਸੀ, ਫਿਰ ਸ਼ਾਇਦ ਜ਼ਿੰਦਗੀ ਦੀ ਲੀਹ ਹੀ ਹੋਰ ਬਦਲ ਜਾਂਦੀ। ਮੈਂ ਦੇਸ਼ ਵਾਪਸ ਆਉਣ ਨੂੰ ਉਤਾਵਲਾ ਇਸ ਲਈ ਸਾਂ ਕਿ ਅਕਸਰ ਮੈਂ ਆਪਣੇ ਆਪ ਨੂੰ ਕੱਲ੍ਹ ਵਿੱਚ ਮੁੜ ਮੁੜ ਸਵਾਲ ਕਰਦਾ ਸਾਂ ਕਿ ਮੈਂ ਇਹਨਾਂ ਵਿਦੇਸ਼ਾਂ ਵਿੱਚ ਕਿਉਂ ਧੱਕੇ ਖਾ ਰਿਹਾ। ਜੇ ਮੈਂ ਪ੍ਰੋਫੈਸ਼ਨਲ ਤੌਰ 'ਤੇ ਕੰਮ ਚੰਗਾ ਕਰਦਾ ਤਾਂ ਇਹੋ ਕੰਮ ਮੈਂ ਆਪਣੇ ਦੇਸ਼ ਲਈ ਉੱਥੇ ਹੀ ਕਿਉਂ ਨਹੀਂ ਕਰ ਸਕਦਾ। ਹਰ ਵਾਰ ਮੇਰੀ ਆਤਮਾ ਜਵਾਬ ਦਿੰਦੀ ਸੀ ਕਿ ਮੈਂ ਇੱਥੇ ਸਿਰਫ ਪੈਸੇ ਦੀ ਖਿੱਚ ਨਾਲ ਆਇਆ। ਪੈਸੇ ਦੀ ਲਾਲਸਾ ਨੂੰ ਜੇ ਠੱਲ ਨਾ ਪਾਈ ਜਾਏ ਤਾਂ ਇਹਦਾ ਕੋਈ ਅੰਤ ਨਹੀਂ ਹੁੰਦਾ। ਅਰਥ ਸ਼ਾਸਤਰ ਦਾ ਇੱਕ ਮੂਲ ਅਸੂਲ ਹੈ ਕਿ ਪੈਸੇ ਦੀ ਮੰਗ ਕਦੀ ਪੂਰਤੀ ਤੱਕ ਨਹੀਂ ਪਹੁੰਚਦੀ। ਡਿਮਾਂਡ ਫੋਰ ਮਨੀ ਇਜ਼ ਇਨਸੈਸ਼ੀਏਬਲ। ਇਹ ਬਿਲਕੁਲ ਸਹੀ ਹੈ। ਇੱਕ ਹੱਦ ਤੱਕ ਇਨਸਾਨ ਪੈਸੇ ਨੂੰ ਵਰਤਦਾ ਜਾਂ ਖਾਂਦਾ, ਪਰ ਇਸ ਤੋਂ ਅੱਗੇ ਪੈਸਾ ਇਨਸਾਨ ਨੂੰ ਖਾਣਾ ਸ਼ੁਰੂ ਕਰ ਦਿੰਦਾ। ਪੈਸੇ ਦੇ ਲਾਲਚ ਵਿੱਚ ਹੋਰ ਕਰਦਾ ਇਨਸਾਨ ਪਾਗਲਾਂ ਵਾਂਗ ਦੌੜਿਆ ਫਿਰਦਾ। ਪੈਸਾ ਜ਼ਿੰਦਗੀ ਅੱਛੀ ਨਿਭਾਉਣ ਲਈ ਬਹੁਤ ਜ਼ਰੂਰੀ ਹੈ। ਇਹ ਕਹਿਣਾ ਕਿ ਮੈਂ ਪੈਸੇ ਦੀ ਪਰਵਾਹ ਨਹੀਂ ਕਰਦਾ ਸਰਾਸਰ ਝੂਠ ਅਤੇ ਹਮਾਕਤ ਹੈ, ਪਰ ਪੈਸਾ ਸਭ ਕੁਝ ਨਹੀਂ। ਇਸ ਤੋਂ ਅੱਗੇ ਅਤੇ ਇਸ ਤੋਂ ਇਲਾਵਾ ਜ਼ਿੰਦਗੀ ਬਹੁਤ ਕੁਝ ਹੈ ਅਤੇ ਬਹੁਤ ਕੁਝ ਮੰਗਦੀ ਹੈ। ਮੈਂ ਕਦੀ ਵੀ ਸ਼ੁਰੂ ਤੋਂ ਹੀ ਦੇਸ਼ ਤੋਂ ਹਮੇਸ਼ਾ ਬਾਹਰ ਰਹਿਣ ਲਈ ਨਹੀਂ ਸੀ ਸੋਚਿਆ। ਮੇਰੇ ਪਰਿਵਾਰ ਨੇ ਵੀ ਮੈਨੂੰ ਇਸ ਤਰ੍ਹਾਂ ਹੁੰਗਾਰਾ ਭਰਿਆ ਸੀ। ਜੋ ਮਾਨਸਿਕ ਨਿੱਘ ਅਤੇ ਦੇਸ਼ ਵਿੱਚ ਹੈ ਅਤੇ ਆਪਣਿਆਂ 'ਚ ਰਹਿ ਕੇ ਹੈ ਉਹ ਕਿਤੇ ਨਹੀਂ ਮਿਲਦਾ। ਇਨਸਾਨ ਦੁਚਿੱਤਾਂ ਦੋ ਪੁੜਾਂ 'ਚ ਪਿੱਸਿਆ ਜਾਂਦਾ ਹੈ। ਬਾਹਰ ਗਏ ਲੋਕ ਢਿੱਡ ਭਰ ਲੈਂਦੇ ਹਨ, ਹੱਟੇ ਕੱਟੇ ਹੋ ਜਾਂਦੇ ਹਨ, ਸਾਫ਼ ਸੁਥਰੇ ਰਹਿੰਦੇ ਹਨ, ਪਰ ਮਾਨਸਿਕ ਤੌਰ 'ਤੇ ਊਣੇ ਰਹਿੰਦੇ ਹਨ। ਕਈ ਤਾਂ ਆਏ ਫਿਰਦੇ ਹਨ ਆਪਣੇ ਦੇਸ਼ ਅਤੇ ਆਪਣਿਆਂ ਵਾਸਤੇ, ਲੇਕਿਨ ਪੈਸੇ ਦਾ ਲਾਲਚ ਅਤੇ ਖਿੱਚ ਪਿੱਛਾ ਨਹੀਂ ਛੱਡਦੀ। ਦੇਸ਼ 'ਚ ਰਹਿੰਦਿਆਂ ਪੈਸੇ ਦੀ ਭੁੱਖ ਦੀ ਪੁਰਾਣੀ ਯਾਦ ਵਾਪਸ ਨਹੀਂ ਆਉਣ ਦਿੰਦੇ, ਪਰ ਬਹੁਤ ਸਾਰੇ ਲੋਕ ਪੈਸੇ ਦੇ ਜਾਲ 'ਚ ਐਸੇ ਫਸਦੇ ਹਨ ਕਿ ਮੁੜ ਨਿਕਲ ਨਹੀਂ ਸਕਦੇ, ਹਾਲਾਂਕਿ ਉਹਨਾਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਜੋਗਾ ਉਹਨਾਂ ਕਾਫੀ ਕਮਾ ਵੀ ਲਿਆ ਹੁੰਦਾ। ਉਹ ਉਸ ਹੱਦ ਤੱਕ ਪਹੁੰਚ ਚੁੱਕੇ ਹੁੰਦੇ ਹਨ ਜਿੱਥੇ ਪੈਸਾ ਬੰਦੇ ਨੂੰ ਖਾਂਦਾ। ਮੈਨੂੰ ਯਾਦ ਹੈ ਇੱਕ ਵਾਰੀ ਈਰਾਨ 'ਚ ਅਸੀਂ 7-8 ਜਣੇ UN ਦੇ ਵਿਸ਼ੇਸ਼ਕ ਹੀ ਬੈਠੇ ਸਾਂ ਅਤੇ ਹਰ ਕੋਈ ਆਪਣੇ ਭਵਿੱਖ ਦੀ ਯੋਜਨਾ ਦੱਸ ਰਿਹਾ ਸੀ। ਇੱਕ ਕਹੇ ਮੈਂ ਸ਼੍ਰੀਲੰਕਾ 'ਚ ਰਹਿਣਾ ਕਿਉਂਕਿ ਉੱਥੇ ਬੈਂਕ ਦੇ ਸੂਦ ਉੱਤੇ ਟੈਕਸ ਨਹੀਂ। ਕੋਈ ਕਹੇ ਮੈਂ ਇਟਲੀ ਰਹਿਣਾ, ਉੱਥੇ ਕਦੀ ਕਦਾਈ ਕੰਸਲਟੈਂਸੀ ਮਿਲ ਜਾਇਆ ਕਰੇਗੀ, ਅਤੇ ਕੋਈ ਅਮਰੀਕਾ ਰਹਿਣ ਦੀਆਂ ਸਕੀਮਾਂ ਦੱਸੇ। ਕਿਸੇ ਨੇ ਨਾ ਕਿਹਾ ਕਿ ਉਹ ਰਿਟਾਇਰ ਹੋ ਕੇ ਵਾਪਸ ਦੇਸ਼ ਚਲਾ ਜਾਏਗਾ। ਇਹ ਸਾਰੇ ਆਪਣੀਆਂ ਤਨਖਾਹਾਂ ਵੀ ਡਾਲਰਾਂ 'ਚ ਲੈਂਦੇ ਸਨ। ਰੋਮ ਜਾਂ ਸਵਿਟਜ਼ਰਲੈਂਡ ਜਾਂ ਅਮਰੀਕਾ ਦੀਆਂ ਬੈਂਕਾਂ ਵਿੱਚ ਹੀ ਪੈਸਾ ਜਮ੍ਹਾਂ ਸੀ ਇਹਨਾਂ ਸਾਰਿਆਂ ਦਾ। ਮੈਂ ਚੁੱਪ ਕਰਕੇ ਬੈਠਾ ਸਾਂ ਕਿਉਂਕਿ ਮੈਂ ਤਾਂ ਕਦੀ ਇੰਨੀ ਡੂੰਘਾਈ ਨਾਲ ਆਪਣੇ ਭਵਿੱਖ ਬਾਰੇ ਸੋਚਿਆ ਹੀ ਨਹੀਂ ਸੀ। ਮੈਨੂੰ ਪੁੱਛਣ ਲੱਗੇ ਤੁਹਾਡੀ ਕੀ ਯੋਜਨਾ, ਮੈਂ ਉੱਤਰ ਦਿੱਤਾ ਮੇਰੀ ਯੋਜਨਾ ਤਾਂ ਭਾਵੇਂ ਕੁਝ ਵੀ ਹੋਵੇ, ਮੈਨੂੰ ਇੱਕ ਗੱਲ ਤੁਹਾਡੇ ਬਾਰੇ ਬੜੀ ਸਪਸ਼ਟ ਦਿਖਾਈ ਦਿੰਦੀ ਹੈ ਕਿ ਪੈਸੇ ਨੇ ਤੁਹਾਨੂੰ ਆਪਣਿਆਂ ਵਿੱਚ ਜਿਉਣ ਨਹੀਂ ਦਿੱਤਾ। ਖੈਰ ਇਹ ਤਾਂ ਕੋਈ ਵੱਡੀ ਗੱਲ ਨਹੀਂ, ਹਰ ਇਨਸਾਨ ਰੋਟੀ ਰੋਜ਼ੀ ਪਿੱਛੇ ਦੂਰ ਦੂਰ ਨਿਕਲ ਜਾਂਦਾ, ਪਰ ਦੁੱਖ ਦੀ ਗੱਲ ਇਹ ਹੈ ਕਿ ਤੁਹਾਨੂੰ ਇਸ ਪੈਸੇ ਨੇ ਆਪਣਿਆਂ ਵਿੱਚ ਮਰਨ ਵੀ ਨਹੀਂ ਦੇਣਾ। ਮੇਰਾ ਵਿਚਾਰ ਹੈ ਕਿ ਕਈਆਂ ਦੇ ਦਿਲ 'ਤੇ ਇਸ ਗੱਲ ਦਾ ਅਸਰ ਹੋਇਆ। ਇੱਕ ਦੋ ਨੂੰ ਮੈਂ ਜਾਣਦਾ ਕਿ ਉਹ ਦੇਸ਼ ਪਰਤ ਕੇ ਆ ਗਏ ਹਨ। ਮੈਂ ਪੈਸੇ ਤੋਂ ਬੇਮੁੱਖ ਨਹੀਂ ਸੀ, ਪਰ ਮੈਂ ਹਮੇਸ਼ਾ ਹੀ ਯਕੀਨ ਰੱਖਦਾ ਸਾਂ
कि एक हद तो बाद पैसे मगर नहीं दौड़ना चाहिए। ये माया आदमी की छां वांग है, मगर दौड़िए तो अगे ही अगे तुरी जाती है, हाथ नहीं आती। जे मूँह मोड़ लीए तो पिछे पिछे तुरी आती है। जब मैं 5 साल की नौकरी यूएन च पूरी कर ली, यूएन च पूरी कर ली, तो मेरे हिसाब न मेरा नुकता आ गया सी, जां टीचा पूरा हो चुका सी कि मेरे पास पैसे की आमदन इन्नी कु यकीनी हो गई कि नाल दी नाल पेंशन नाल मेरिया जायज़ जरूरत पूरिया होंदियां रहनगियां। मैं उसे नुकते ते नौकरी छड़ वापस वतन आ गया। वापस आके मैं एक आम प्रोफेसर वांग अपने अध्यापन ते खोज दियां जिम्मेवारियां लेना चाहुंदा सी, पर मैनू नवंबर 1979 यूनिवर्सिटी के खोज निर्देशक डायरेक्टर रिसर्च की जिम्मेवारी दे दी गई। देश में वापस आके मैं प्रोफेसनल तौर पर काफ़ी अच्छा रहा। मैं समझदा कि मेरा वापस आ जाना एक बहुत अच्छा फैसला सी। होर नौकरी करके वो तो चार पैसे होर कमा लैंदा, पेंशन वो हो जाती, इस तो वह कुछ नहीं सी। मैं समझदा कि जिनी कोई पेंशन मैं कमाई वो मेरिया जरूरत तो भी वह सी, इस तो वह फजूल का पैसा इकट्ठा करने वाली गल सी जो ज्यादा किसी नूं दे के गलों लाया जा सकता सी, नहीं तो हमेशा ही सिर दर्दी मुल लैण वाली गल सी। कई बार मैं सोचदा कि जिन्हां लोकां कोल 70-80 हज़ार महीने तो भी वध टैक्स फ्री पेंशन आउंदी है, वो की करदे होणगे इस पैसे नूं? कदी मोई मक्खी नहीं छड़दे हत्थों। जां तां मैं ही मूर्ख हाँ जिन्हूं पता ही नहीं कि पैसा कित्थे ते किवें वरत्या जा सकता है, ते जां इह लोक मानसिक तौर पर बीमार हैं जो पैसे की पूछ फड़ धूए चले जाते हैं तो होर करते रजते हैं। खैर ये उन्होंने जिंदगी उन्होंने मामला मैं की लैना, मैं तो इन्नी तसली काफ़ी है कि मैं पैसे नूं अपनी थान छड़ के अपने देश अपने दोस्तों मित्रों ते रिश्तेदारों वापस आ गया। भावें लड़दे झगड़ते रहिए, अपनापन नहीं जाता, तो जिंदगी का निघ निरंतर माणीदा है। धन्यवाद।